लाभ है तुम बोले स्वामी कृपा हमारी साध संग नानक रस गायो तुलसी सत्याय गुरु तीरथ गुरु पार जात गुरु मन साधु आहार गुर समर्थ गुर निरंकार गुर उच्चा अमुख पार गुर की बाबा विधि चंद जी ने उस वेले
अरदास की, सतगुरु जी मैं एक अरदास कर सकता, मेरा जवाब मिल सकता है। सतगुरु कह लगे पुत्रा कर, कह लगे भी आप जी ने आप समर्थ हो तो इस बालक के चरणों से नमस्कार क्यों की। सतगुरु गुरु हरगोबिंद महाराज कह लगे कि इस बालक ने साढ़े नौवें स्थान पर आना है, नौवां नानक विधि कहता इसने पढ़ना, इसने वो कर्म करने हैं संसार के चादर बनेगा, धर्म की चादर बन के संसार के दुखों को हरने वाला हो। ये बहुत बालक वो है इसकी उस करनी असी नमस्कार की। अज हिंदुस्तान है जिहड़ा गुरु तेग बहादुर महाराज को सच्चे पातशाह हिंद की चादर कहने, हिंद की चादर नहीं सारी दुनिया के धर्म की चादर है। जिन्हें पैगंबरी इतिहास है दो गल देखने वाली संसार के इतिहास के, एक गुरु तेग बहादुर महाराज सच्चे पातशाह का जिहड़ा संस्कार है ये दो थावां ते होया, सीस का आनंदपुर साहिब ते धड़दा दिल्ली दे विच। इत्थे रकाबगंज गुरुद्वारा साहिब है, आपने इतिहास सरवण किया है। किसी भी पैगंबर का इस धरती के उत्ते दो थावां ते संस्कार नहीं है। दूजी गल, गुरु तेग बहादुर महाराज जिन्हें पैगंबर होए ने दुनिया से अपने धर्म की खातर, अपने धर्म की खातर कुर्बानी हुई, अपने धर्म खातर शहीदियां हुई हैं। पर गुरु तेग बहादुर साहब सच्चा पातशाह वो सतगुरु है जिन्हें दूजे धर्म की खातर अपना शीस बलिदान कर दिया। ये गल वखरी है कि उस अकिरत कण, उन्हां अकिरत कण लोगों ने यह गल याद नहीं रखी, भुला दिती है। दस साल हो गए अपने गुरुद्वारा साहब के बीच दिल्ली की संगत आई सी, दिल्ली की संगत ने 84 दी घटनावां दसियां। उहदे विच चांदनी चौक गुरुद्वारा साहिब का एक ग्रंथी साहब रिटायर होया होया सी, उहदी घटना उन्होंने 84 दी दसी। कहिंदे उहदा पुत्र जिहड़ा ग्रंथी सिंह सी, उहदा पुत्र डाक्टर सी, चांदनी चौक गुरुद्वारा उहने सेवा कीती, रिटायर होया होया ते डाक्टर सी। तो जदों ये भीड़ जी सिखा को मारन लगी थी उस ग्रंथी सिंह के घर चले, तो उस ग्रंथी सिंह के घर जाके पुछा तेरा पुत्र जिहड़ा डाक्टर है वो बाहर कढ़ दे, ते वो इत्थे सुरक्षित नहीं, घर के विच असीं उहनूं सुरक्षित थां ते लैके जाणा। माई ने कहा भी मेरा पुत्र सुरक्षित है भाई, उहनूं कितें जाण दी लोड़ नहीं, कहिंदे इत्थे सुरक्षित नहीं, इत्थे मार देणगे उहनां नूं। तो जो बहुता जोर पाया उस माई ने अपना डाक्टर पुत्र बाहर लिया, तो सुरक्षित का की करना सी, माई के सामने उस पुत्र के टुकड़े टुकड़े करके उसके सामने रख दिता, कहे आ सुरक्षित दस चाहते। ये गुरु तेग बहादुर सच्चे पातशाह श्रद्धांजलि उस कौम ने अर्पण की। एडी अकिरत घंटा उस अस्थान के उत्ते ही, जिस अस्थान तो सतगुरु ने बलि दी, शहीदी दी, उस अस्थान के उत्ते भी हथियार लैके हमला करने कौम आई। सारी कौम माड़ी नहीं आप कहते, पर यह एडी अकिरत घंटा है। एडा इस करके गुरु ग्रंथ साहब सच्चे पातशाह वचन आया है बाणी के बीच, निंदा नहीं है। आप बाणी पढ़ने महाराज कहते हिंदू अन्ना तुरकू काणा दोहां ते ज्ञानी सियाणा, जिहड़ा हिंदू है वह उन्हें इस करके कहा ना, वह व्यवहार देखता है। व्यवहार की है कि गुरु तेग बहादुर महाराज ने कुरबानी दी, इस करके इस घंटा को ना ना अपना ना, जिन्होंने जेडे गुरु ने कुरबानी की। जो सिख को किसी को मार देंगे तो गल वक्री थी, जिहड़ा गुरु है जिन्हें तुहाडे खातर सारा कुछ दान दिता, एडा वड्डा बलिदान दिता, परिवार सारा ही कुरबान कर दिता, उस गुरु के स्थान से तुम उनका काम करो। किन्ने गुरुद्वारे दिल्ली के साड़े वड्डा दुखांत है। तो दूजा जिहड़ा ज्ञान है, ज्ञान की अख तो नहीं, ज्ञान भी नहीं सोचा भी जिहड़ा गुरु ग्रंथ साहिब महाराज, चलो तुसीं गुरु महाराज के स्थान पर तो हमला करन आए हो, पर गुरु ग्रंथ साहिब महाराज जिहड़ी बाणी है इहदे विच किहदी निंदा कीती हुई है, इहदे विच भगत जयदेव तुहाडा कनौज जात दा ब्राह्मण बैठा है। तुसीं तां अपना आपा ही देखो भुल गए, जदों बंदे दी एडी जमीन मारी जावे भी अपना अपना जिहड़ा ज्ञान है हिंदुस्तान का, समस्त ज्ञान है जिहड़ा वेदां दा कितेबां दा, महाराज ने किसे ने देखा
इसे करके हिंदुस्तान अब खड़ बन रहा है। उस राजधानी से कि करप्शन हो रही है, धर्म का नाम उड्या पाया है, जिन्हें पुलिस जिन्हें पुलिस फोर्स है आर्मी की देख लो थां थां ते धक्का हो रहा है। ये उन्ना चिर नहीं हट सकता धक्का जिन्ना चिर तक आनंदपुर साहब वाले गुरु गुरु तेग बहादुर महाराज का सत्कार नहीं इन्होंने मन में पैदा होता। दो थां ते सत्कार का मतलब यही है जिन्ना चिर उस शरीर जो दो थावां ते सत्कार करना पे जुलम करके सत्कार संस्कार होया दो थावां ते इन्ना जुलम सी मुगलां दा जुलम होया इस करके सीस है जो वखरा संस्कार होया धर दा वखरा संस्कार होया ते जदों जुलम ये खत्म कर देंगे इन्हां दे अंदर टकार शांति आवेगी। जिन्ना चिर जुलम छड़दे नहीं उन्ना चिर इन्हां दे विच यही अनस्टेबिलिटी जिहड़ी आपां इनस्टेबिलिटी कहिंदे आ सरकार शांति प्राप्त कदे नहीं हो सकती। तो यह गल याद रखनी है सारे ने जिहड़ा भी बाणी का सत्कार करता है गुरुआ का सत्कार करता है वह स्थिर मानसिक तौर पर स्थिर शांत पुरख हों दुनिया के जिहड़ा बेअदब हो जाए वह अपना सारा कुछ उजाड़ देता है। तो तुसीं देखो गुरु तेग बहादुर महाराज की शहीदी है जिहड़ी उस चांदनी चौंक जिथे शहीदी हुई है वह थान जिन्हें थावान के उत्ते गुरु तेग बहादुर महाराज ने चरण पाए ने सारे थावान से बेअंत लंगर चलते हैं जोड़ मेले होंगे ने सारी दुनिया जाकर उत्थे नमस्कार करती है गुरु के उपदेशों को कमाती है। तो जिहड़े औरंगाबाद जाके आए होंगे औरंगाबाद के कबर है औरंगजेब की उस कबर के उत्ते कबर है जी उसके जो बैठे ने टेक केयर करने वाले मुजामल बैठे ने पैसा पैसा लोगों से मंगते हैं। उस कबर उत्ते दीवा जगाने वाला भी कोई नहीं है। जिहड़े बादशाह दा हिंदुस्तान के अगे हिंदुस्तान के नगारा बजता सी तुरन लगे दुनिया थर थर कंबदी सी बादशाह आ गया जिन्हों देखता सी बढ़ा दिंदा सी सिर फकीर नहीं छड्डे गुरु साहिबां दा जिहड़ा है शरीर है वह उन्हें कदर कर दिता अपने धर्म के सरमद वर्गे निर्दोष फकीर हैं जिहड़े उन्हां दा कदर किया। तो वह बादशाह थर थर जी तो जिन दुनिया कंबदी सी काजी अरमुलाने जी की सिफत करते थकते नहीं सन वह बादशाह कबर के पिया और कबर के उ दीवा जलाने लिए जोड़े मुजावर ने एक एक पैसा मंगते हैं लोगों को। जो कोई सिख सरदार चलिया जाए फिर देख लेंगे भी ये सिख है फिर वह मूँह नीवा कर लेंगे नीवा करके कहते हैं कि इस बादशाह ने सिखा खातर कोई चंगा काम नहीं किया पर यह कदर कबर के दीवा जलाने खातर साडा ढिड भरने खातर कुछ ना कुछ सानू दे के जरूर सो सिख फिर उत्थे दे आउंदे ने बई ये लोगों विशर्म करन दे खातर जी तुसीं साडे गुरु दे उत्ते एडा पाप कीता जुलम कीता उही सिख अज जिउंदे ने जिन्हां दे घरां दे विच दीवे बलदे ने जिन्हां दा जुलम सहारिया ओह तुहानूं रोटियां फिर भी दिंदे। ये गुरु तेग बहादुर महाराज सच्चे पातशाह की कुरबानी संसार के लोगों नूं याद दिलाउंदी है कि एडा महान त्यागी वैरागी ते सिमरन वाला गुरु एक सकिंट खातर जिहदे जीवन के वाहिगुरु नहीं भुलिया एक सकिंट खातर भी जिहदे जीवन के वाहिगुरु नहीं भुलिया औरंगजेब ने वह पाप किया। हालांकि सतगुरु गुरु तेग बहादुर महाराज ने इन्ना इन्ने बल दे मालक सन कि उहदे दरबार के गुरु अंश के विचों ही बाबा राम राय गए। राम राय ने 72 करामात दिखाई जदों उत्थे गुरु पातशाह दे इतिहास की कथा हो जाए तुसीं सारी 72 करामात सुनिया वो डाकूमेंटेड ने मुगलों के इतिहास के भी ये गल आउंदियां ने कि गुरु महाराज के अंश के विचों बाबा राम राय ने 72 करामात दिखाईया। ये जानते हुए भी कि इन्नियां करामात गुरु के साहिबजादे दे विच हन इस गुरु दे विच किन्नियां करामात होणियां औरंगजेब एडा मूर्ख बादशाह हिंदुस्तान का होया इन्हां करामातों का जानते हुए भी गुरु
सुखदेवा जी महाराज दी शहीदी उस लै ली। गुरु गोबिंद सिंह महाराज का सारा सरबंस है जोड़ा वो कुर्बान करना पै इस बादशाह की मूर्खता। सो होर यू की गिणीए कि यह बादशाह अपने आप को सच्चा मुसलमान बनता से जिसने होर यदा जीवन पढ़ना हो गुरु गोबिंद सिंह महाराज का लिखा हुआ जफरनामा है जोड़ा वह पढ़ के देखो ये करतूत की हैं इस बादशाह की। सो औरंगजेब का जुलमी कहानी है गुरु तेग बहादुर महाराज सच्चे पातशाह का जीवन है जोड़ा सतगुरु गुरु तेग बहादुर महाराज आनंदपुर के विराजमान ने इतों कहानी शहीदी की शुरू होंगी है। गुरु गोबिंद सिंह महाराज ने पंडितों कृपा राम पंडित के आने जदों पंडित रोए हैं आके सारा जोड़ा बहुता जुलम है वह पंजाब के जालम खां सूबेदार से अफगान शेर अफगान कश्मीर का जम्मू कश्मीर का सूबेदार शेर अफगान उन्हें सारे हिंदुस्तान के वादा उन्हें चुकी उन्हें इन्ने मुसलमान वे जी आप सुनते ना भी सवावन जनेऊ ला के औरंगजेब रोटी खाता से एक सवावन जनेऊ एक जनेऊ अद्धे तोले का होंगे अद्धा तोला देख लो कि गुंदा हो तो सवावन जनेऊ जब लेंदे होंगे किन्ने हजार हिंदू हैं वह कतल होंगे होंगे इन्ने कतल हिंदू क्यों क्यों जम्मू कश्मीर के इन्ने कतल क्यों होए क्योंकि एक तो वधिया थान रहन वास्ते जम्मू और कश्मीर का इलाका दूसरे जिन्हें विद्वान पंडित सन वो सारे जम्मू और कश्मीर के चश्मा से विद्वता का ब्राह्मणा के जिहड़ा जम्मू कश्मीर वाले पासे औरंगजेब ने भी हुक्म दिता कि सारे जे चश्मा है इसनों बंद कर दिता जाए जो बड़े ब्राह्मण हैं इन्हों मार दिता जाए बाकी ब्राह्मण ने कमजोर ने बाकी लोग हिंदुस्तान के कमजोर ने उन्होंने आप ही इस पास रस्ते से डरदिया ने तुर पैना। सो इस करके शेर बगान जिहड़ा सी उन्हें जदों यह गल कही तो ब्राह्मण कट्ठे होकर कृपा राम से होर ब्राह्मण कट्ठे होकर चले गए भी कहते भी तू सू शेकनी ने दे दे थोड़िया मूर्तियां वो तोड़ तोड़ के मंदिर तोड़ तोड़ के मसीतां दी पौड़ियां मैं ला दें शेकनी ने थोड़ा देवता किहड़ा अगे आ जिहड़ा देवता थोड़ी राखी नहीं कर सकिया मंदिरां दी थोड़ी राखी किवें करेगा हस के मखाओ के नाल कहता पर कहते तू सू छे महीने दे दे असी अपने मंदिरों में जाके पूजा करांगे। सो फिर अमरनाथ का जिहड़ा जम्मू कश्मीर वाले पासे मंदिर है उत्थे पूजा की उत्थे दो तीन वक्रे किस्म के स्कूल ऑफ थॉट्स ने जिहड़े दसदे ने भी पर्ची भी मिली शिवजी आप भी प्रगट होए उन्होंने कहा तेरी राखी है जिहड़ी तुहाडी वह गुरु नानक साहिब का नौवां जामा करे फिर पंडित कृपा दत्त सी जिहड़ा ਇਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਬਾਰ ਦੇ ਵਿੱਚ ਆਏ ਨੇ ਉੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਜੀ ਨੂੰ ਤੋਰਿਆ। ਇਹ ਆਪਾਂ ਸਾਰੇ ਜਾਣਦੇ ਹਾਂ ਇਹ ਗੁਰੂ ਜੋਤ ਆਪ ਜੀ ਦੇ ਵਿੱਚ ਆਈ ਨਹੀਂ ਸੀ ਅਤੇ ਇਹ ਤੋਂ ਪਹਿਲਾਂ ਇਉਂ ਦੱਸਦੇ ਨੇ ਵੀ ਔਰੰਗਜ਼ੇਬ ਸੀ ਜਿਹੜਾ ਐਡਾ ਕੱਟੜ ਨਹੀਂ ਸੀ 1400 ਉਲਮਾ ਉਲਮਾ ਕਹਿੰਦੇ ਜਿਹੜੇ ਬਹੁਤੇ ਪੜ੍ਹੇ ਲਿਖੇ ਮੁਸਲਮਾਨ ਹੋਣ ਨਾਲ ਉਹ ਇਹਦੀ ਸਭਾ ਦੇ ਵਿੱਚ ਹੁੰਦੇ ਸੀ 1400 ਵਿਦਵਾਨ ਮੁਸਲਮਾਨ ਇਹਦੀ ਸਭਾ ਦੇ ਵਿੱਚ ਸੀ ਅਤੇ ਇੱਕ ਹਿੰਦੂ ਪੜ੍ਹਿਆ ਲਿਖਿਆ ਬ੍ਰਾਹਮਣ ਉਹ ਵੀ ਇਹਦੀ ਸਭਾ ਦੇ ਵਿੱਚ ਸੀ। ਇਹ ਰੋਜ਼ ਗੀਤਾ ਦੀ ਕਥਾ ਸੁਣਦਾ ਹੁੰਦਾ ਸੀ ਔਰੰਗਜ਼ੇਬ ਗੀਤਾ ਦੀ ਕਥਾ ਸੁਣਦਾ ਹੁੰਦਾ ਸੀ ਅਤੇ ਜਦੋਂ ਗੀਤਾ ਦੀ ਕਥਾ ਸੁਣਿਆ ਕਰਨੀ ਜਿਹੜਾ ਬ੍ਰਾਹਮਣ ਸੀ ਉਹ ਏਡਾ ਚੁਸਤ ਸੀ ਜਦੋਂ ਸਵੈ ਧਰਮ ਦੇ ਸਲੋਕ ਆਉਣੇ ਨਾ ਗੀਤਾ ਦੇ ਵਿੱਚ ਗੀਤਾ ਦੇ ਵਿੱਚ ਸਵੈ ਧਰਮ ਦੇ ਸਲੋਕ ਕੀ ਨੇ ਉਹਦੇ ਵਿੱਚ ਇਹ ਲਿਖਿਆ ਵੀ ਆਪਣਾ ਧਰਮ ਭਾਵੇਂ ਉਹਦੇ ਵਿੱਚ ਗੁਣ ਘੱਟ ਹੋਣ ਉਹਦੇ ਵਿੱਚ ਰਹਿਣਾ ਮਨੁੱਖ ਨੂੰ ਚਾਹੀਦਾ ਮਰ ਜਾਣਾ ਚਾਹੀਦਾ ਉਹਦੇ ਖਾਤਰ ਪਰ ਪਰਾਇਆ ਧਰਮ ਕਦੇ ਵੀ ਗ੍ਰਹਿਣ ਕਰਨਾ ਚਾਹੀਦਾ ਜਿਹੜੇ ਤੁਸੀਂ ਜੰਮੇ ਹੋ ਉਸ ਧਰਮ ਨੂੰ ਅਪਣਾਓ ਉਹਦੇ ਅਨੁਸਾਰ ਆਪਣਾ ਜੀਵਨ ਬਤੀਤ ਕਰੋ ਦੂਜਾ ਧਰਮ ਛੱਡ ਕੇ ਆਪਣਾ ਧਰਮ ਛੱਡ ਕੇ ਦੂਜੇ 'ਚ ਕਿਸੇ ਹਾਲਤ ਵੀ ਜਾਣਾ ਨਹੀਂ ਚਾਹੀਦਾ। ਅਤੇ ਜਿਹੜਾ ਬ੍ਰਾਹਮਣ ਸੀ ਉਹਦਾ ਰੋਟੀ ਪਾਣੀ ਚੱਲਦਾ ਸੀ ਉਹਨੇ ਕੀ ਕੀਤਾ ਵੀ ਜਿਹੜੇ ਇਹੋ ਜਿਹੇ ਸਲੋਕ ਆਉਣੇ ਉਹਨੇ ਚੁੱਪ ਕਰ ਜਾਣਾ ਜੇ ਇਹੋ ਜਿਹੇ ਸਲੋਕ ਦੱਸਣ ਲੱਗ ਗਿਆ ਔਰੰਗਜ਼ੇਬ ਨੇ ਕਹਿਣ ਲੱਗ ਜਾਣਾ ਸੀ ਵੀ ਫਿਰ ਤੈਨੂੰ ਸੱਦਣ ਦਾ ਕੀ ਲੋੜ ਹੈ ਜੇ ਆਪਣੇ ਧਰਮ ਦੇ ਵਿੱਚ ਰਹਿਣਾ ਮੈਂ ਆਪਣੇ ਧਰਮ ਦੇ ਵਿੱਚ ਰਹਿ ਕੇ ਕੰਮ ਕਰੂੰਗਾ ਤੇਤੋਂ ਕੀ ਕਰਾਉਣਾ। ਸੋ ਮਾੜੀ ਕਿਸਮਤ ਨੂੰ ਜਿਹੜਾ ਬ੍ਰਾਹਮਣ ਇੱਕ ਦਿਨ ਬੁਖਾਰ ਉਹਨੂੰ ਮਾਰ ਹੋ ਗਿਆ ਬੁਖਾਰ ਚੜ੍ਹਿਆ ਅਤੇ ਉਸ ਨੇ ਆਪਣੇ ਪੁੱਤਰ ਨੂੰ ਭੇਜਤਾ ਵੀ ਅੱਜ ਤੂੰ ਕਥਾ ਕਰਕੇ ਆ ਔਰੰਗਜ਼ੇਬ ਦੀ ਕਚਹਿਰੀ। ਅਤੇ ਜਿਵੇਂ ਕੁਦਰਤ ਨੇ ਕਹਾਉਣਾ ਹੁੰਦਾ ਅਤੇ ਉਹ ਉਹਨੂੰ ਦੱਸਣਾ ਭੁੱਲ ਗਿਆ ਵੀ ਤੂੰ ਇਹ ਜੇ ਸਲੋਕ ਨੇ ਜਿਹੜੇ ਇਹ ਨਾ ਸੁਣਾਈ ਇਹਨਾਂ ਦੇ ਨਾਲ ਆਪਣੀ ਰੋਜ਼ੀ ਰੋਟੀ ਜਾਂਦੀ ਰਹੂ ਉਹ ਕਹਿਣਾ ਭੁੱਲ ਗਿਆ ਅਤੇ ਬ੍ਰਾਹਮਣ ਦੇ ਲੜਕੇ ਨੇ ਜਾ ਕੇ ਉਹ ਕਥਾ ਸੁਣਾਈ ਜਦੋਂ
ਸਵੈ ਧਰਮ ਦੇ ਸਲੋਕ ਸਨ ਜਿਹੜੇ ਉਹਨਾਂ ਨੂੰ ਦਿੱਤਾ ਸਾਡਾ। ਅਤੇ ਔਰੰਗਜ਼ੇਬ ਨੇ ਪੁੱਛਿਆ ਵੀ ਜੇ ਸਵੈ ਧਰਮ ਦੇ ਵਿੱਚ ਰਹਿਣਾ ਹੀ ਕਲਿਆਣਕਾਰੀ ਹੈ, ਫਿਰ ਮੈਂ ਤੇਤੇ ਕੀ ਕਰਾਉਣਾ। ਜਦੋਂ ਸਭਾ ਦੇ ਵਿੱਚ ਕਾਜ਼ੀ ਔਰ ਮੁਰਾਣੇ ਬੈਠੇ ਸਨ, ਉਹ ਡਰਦੇ ਸਨ ਵੀ ਔਰੰਗਜ਼ੇਬ ਬਾਦਸ਼ਾਹ ਸਾਰੇ ਧਰਮਾਂ ਦਾ ਕਦਰ ਕਰਦਾ ਹੈ ਅਤੇ ਇਹ ਸਾਨੂੰ ਕਿਤੇ ਭੂਰੇ ਨਾ ਸਾਨੂੰ ਕੱਢ ਨਾ ਦੇਵੇ, ਰੋਟੀ ਪਾਣੀ ਜਾਂਦਾ ਰਹੂ। ਜਦੋਂ ਉਹਨੇ ਇੰਨੀ ਗੱਲ ਕਹੀ ਵੀ ਤੇਰੇ ਧਰਮ 'ਚ ਕੀ ਰਹਿਣਾ, ਤਾਂ ਜਿਹੜੇ ਹੋਰ ਲੋਕ ਸਨ ਕਾਜ਼ੀ ਮੁਲਾਣੇ, ਉਹਨਾਂ ਨੇ ਗੱਲ ਚੱਕ ਲਈ ਵੀ ਅਸੀਂ ਤਾਂ ਡਰਦੇ ਤੇ ਕਹਿੰਦੇ ਨਹੀਂ ਸੀ, ਤੈਨੂੰ ਸਮਰੱਥਾ ਬਖਸ਼ੀ ਹੈ ਅੱਲਾਹ ਨੇ, ਜੇ ਤੂੰ ਆਪਣੇ ਧਰਮ ਦਾ ਪ੍ਰਚਾਰ ਕਰੇਗਾ ਵਾਧਾ ਕਰੇਗਾ ਤੈਨੂੰ ਸੁਰਗਾਂ ਦੇ ਵਿੱਚ ਥਾਂ ਮਿਲੂ। ਇੱਥੋਂ ਉਹਦੇ ਕੱਟੜ ਹੋਣੇ ਦਾ ਕੰਮ ਸ਼ੁਰੂ ਹੁੰਦਾ ਅਤੇ ਉਹਨੇ ਸਾਰੇ ਹਿੰਦੁਸਤਾਨ ਦੇ ਵਿੱਚ ਇਸ ਗੱਲ ਨੂੰ ਜਾਣ ਕਿ ਮੈਂ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਮੁਸਲਮਾਨ ਬਣਾ ਲਵਾਂ ਅਤੇ ਇਹ ਹੁਕਮ 22 ਸੂਬਿਆਂ ਦੇ ਵਿੱਚ ਕਰਵਾ ਦਿੱਤਾ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਜਿੰਨੇ ਲੋਕ ਹਨ ਉਹਨਾਂ ਸਾਰਿਆਂ ਨੂੰ ਇਸਲਾਮ ਦੇ ਵਿੱਚ ਲਾਇਆ। ਜਿਹੜਾ ਨਹੀਂ ਆਉਂਦਾ ਉਹਦੇ ਖਾਤਰ ਮੌਤ ਦਾ। ਇਸ ਕਰਕੇ ਜੰਮੂ ਕਸ਼ਮੀਰ ਇਹਦੇ ਵਿੱਚ ਜ਼ਿਆਦਾ ਸਖਤਾਈ ਹੋਈ ਅਤੇ ਪੰਜਾਬ ਦੇ ਵਿੱਚ ਜ਼ਿਆਦਾ ਸਖਤਾਈ ਹੋਈ। ਪੰਜਾਬ ਦੇ ਲੋਕ ਅਮੀਰ ਸਨ, ਪੰਜਾਬ ਦੇ ਲੋਕ ਵਿਦਵਾਨ ਸਨ, ਮਿਹਨਤੀ ਸਨ ਅਤੇ ਸਾਰੇ ਹਿੰਦੁਸਤਾਨ ਦੇ ਵਿੱਚ ਮੰਦਰ ਹਨ ਜਿਹੜੇ ਮਸਜਿਦ, ਦੀਵਾਲੇ, ਸ਼ਿਵਾਲੇ, ਇਹ ਸਾਰੇ ਢਾਹ ਢਾਹ ਕੇ ਔਰੰਗਜ਼ੇਬ ਆਪ ਫੌਜ ਲੈ ਕੇ ਚੜ੍ਹਦਾ ਰਿਹਾ। ਇੰਨਾ ਪਾਪ ਹੋਇਆ, ਇੰਨੀ ਮੱਤ ਮਾਰੀ ਗਈ ਇਸਦੀ ਕਿ ਇਹਨੇ ਆਪਣੇ ਮੁਲਕ ਦੇ ਵੀ ਛੱਡੇ ਨਹੀਂ ਹਨ, ਆਪਣੇ ਧਰਮ ਦੇ ਵੀ ਮੁਸਲਮਾਨ ਫਕੀਰ ਛੱਡੇ ਨਹੀਂ ਹਨ। ਪਿੱਛੇ ਜਦੋਂ ਯੂਨੀਵਰਸਿਟੀ ਦਾ ਜੋੜ ਮੇਲਾ ਹੋਇਆ ਨਾ, ਉੱਥੇ ਇੱਕ ਭੱਟੀ ਨਾਮ ਦਾ ਮੁਸਲਮਾਨ ਬੋਲਿਆ, ਉਹਨੇ ਬੜੀ ਸੋਹਣੀ ਗੱਲ ਕਹੀ। ਵੈਸੇ ਗੱਲ ਵੀ ਠੀਕ ਹੈ ਕਿ ਜਿਹੜੇ ਮੁਸਲਮਾਨ ਬਾਦਸ਼ਾਹ ਨੇ ਨਾ, ਉਹ ਮੁਸਲਮਾਨ ਨਹੀਂ ਸਨ, ਉਹ ਬਾਦਸ਼ਾਹ ਖਾਤਰ ਲੜਦੇ ਸਨ, ਬਾਦਸ਼ਾਹਤ ਖਾਤਰ ਲੜਦੇ ਸਨ, ਕੁਰਸੀ ਖਾਤਰ ਲੜਦੇ ਸਨ। ਜੇ ਬਾਦਸ਼ਾਹ ਇਸਲਾਮਕ ਹੁੰਦਾ, ਇਸਲਾਮ ਨੂੰ ਮੰਨਣ ਵਾਲਾ ਹੁੰਦਾ, ਤਾਂ ਦੂਜੇ ਧਰਮਾਂ ਦੇ ਜ਼ੁਲਮ ਕਿਉਂ ਕਰਦਾ? ਜਿੰਨੇ ਬਾਦਸ਼ਾਹ ਹੋਏ ਨੇ ਇਹ ਸਾਰੇ ਆਪਣੀ ਕੁਰਸੀ ਖਾਤਰ ਜ਼ੁਲਮ ਕਰਦੇ ਨੇ, ਪਾਪ ਕਰਦੇ ਨੇ। ਅੱਜ ਵੀ ਦੇਖ ਲਓ ਆਪਾਂ ਸਿੱਖ ਕਹਿੰਦੇ ਹਾਂ, ਜਿਹੜੇ ਸਿੱਖ ਕੁਰਸੀਆਂ 'ਤੇ ਬੈਠੇ ਨੇ ਉਹ ਕਿੰਨੀ ਕੁ ਸਿੱਖੀ ਦਾ ਪ੍ਰਚਾਰ ਕਰਦੇ ਨੇ। ਸਿੱਖ ਜਿਹੜੇ ਰਾਜਨੀਤੀਵਾਨ ਨੇ, ਸਟੇਟਸਮੈਨ ਨੇ, ਸਿੱਖ ਜਿਹੜੇ ਨੇਤਾ ਨੇ ਸਾਡੇ, ਕਿੰਨਾ ਕੁ ਸਿੱਖੀ ਦਾ ਪ੍ਰਚਾਰ ਕਰਦੇ ਨੇ। ਉਹਨਾਂ ਨੂੰ ਕੁਰਸੀ ਦੀਨੀ ਹੈ, ਆਪਣਾ ਰਾਜ ਭਾਗ ਉਹਨਾਂ ਨੇ ਕਾਇਮ ਰੱਖਣਾ, ਉਹਨਾਂ ਨੇ ਇਹ ਨਹੀਂ ਦੇਖਣਾ ਧਰਮ ਦਾ ਪ੍ਰਚਾਰ ਹੁੰਦਾ ਜਾਂ ਨਹੀਂ ਹੁੰਦਾ। ਸੋ ਇਸੇ ਤਰੀਕੇ ਨਾਲ ਇਹ ਬਾਦਸ਼ਾਹ ਨੇ ਜਿਹੜੇ ਬਾਦਸ਼ਾਹ ਕਰਦੇ ਰਹੇ ਨੇ, ਧਰਮ ਨਹੀਂ ਇਹਨਾਂ ਨੇ ਦੇਖਿਆ, ਇਹਨਾਂ ਨੇ ਆਪਣੀ ਕੁਰਸੀ ਦੇਖੀ ਹੈ, ਫੌਜਾਂ ਦੇਖੀਆਂ ਨੇ, ਖਜ਼ਾਨਾ ਦੇਖਿਆ, ਲੋਕਾਂ ਦੇ ਉੱਤੇ ਅੰਨੇ ਵਾਹ ਇਹਨਾਂ ਨੇ ਜ਼ੁਲਮ ਕੀਤਾ। ਸੋ ਸਾਨੂੰ ਦਾ ਮੁਸਲਮਾਨ ਜਗਤ ਹੈ ਜਿਹੜਾ, ਉਹ ਔਰੰਗਜ਼ੇਬ ਨੂੰ ਬੜਾ ਸਤਾਉਂਦਾ ਹੈ। ਇੱਥੋਂ ਤੱਕ ਕਿ ਜਿਹੜਾ ਮੁਹੰਮਦ ਇਕਬਾਲ, ਏਡਾ ਵੱਡਾ ਸ਼ਾਇਰ ਹੈ, ਏਡਾ ਵੱਡਾ ਫਿਲਾਸਫਰ, ਪੇਸ਼ੇ ਤੋਂ ਵਕੀਲ ਸੀ, ਫਰਾਂਸ ਦਾ ਪੜ੍ਹਿਆ ਹੋਇਆ, ਹਿੰਦੁਸਤਾਨ ਜਿਹੜਾ ਪਾਕਿਸਤਾਨ ਹੈ, ਪਾਕਿਸਤਾਨ ਨੂੰ ਬਣਾਉਣ ਵਾਲਾ ਜਨਾਹ ਅਤੇ ਮੁਹੰਮਦ ਇਕਬਾਲ, ਏਡਾ ਭਾਰਾ ਵਿਦਵਾਨ ਸੀ, ਇਹ ਲਿਖਦਾ ਹੈ ਕਿ ਜਿਹੜਾ ਔਰੰਗਜ਼ੇਬ ਸੀ, ਔਰੰਗਜ਼ੇਬ ਇਸਲਾਮ ਦੇ ਭੱਥੇ ਵਿੱਚ ਆਖਰੀ ਤੀਰ ਸੀ, ਇਹਤੋਂ ਬਾਅਦ ਇਸਲਾਮ ਦੀ ਗਿਰਾਵਟ ਸ਼ੁਰੂ ਹੋ ਗਈ। ਇੰਨੀ ਉਸਤਤ ਹਨ ਜਿਹੜੇ ਵਿਦਵਾਨਾਂ ਦੇ ਮੂੰਹਾਂ ਦੇ ਵਿੱਚੋਂ ਨਿਕਲਦੀ ਹੈ, ਪਰ ਜਿਹੜੇ ਸਿਆਣੇ ਨੇ, ਸਿਆਣੇ ਇਤਿਹਾਸਕਾਰ ਦਾਨੇ ਨੇ, ਉਹ ਇਹ ਪੁੱਛਦੇ ਨੇ ਵੀ ਚਲੋ ਹੋਰ ਤਾਂ ਮੰਨ ਲਈਏ ਵੀ ਸਿੱਖਾਂ ਦਾ ਗੁਰੂ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਵੀ ਸ਼ਹੀਦ ਕਰ ਦਿੱਤੇ, ਹੋਰ ਵੀ ਸ਼ਹੀਦੀਆਂ ਹੋਈਆਂ, ਪਰ ਇੱਕ ਜਵਾਬ ਦੱਸਦੇ ਵੀ ਸਰਬਤ ਫਕੀਰ ਦਾ ਜਿਹੜਾ ਮੁਸਲਮਾਨ ਸੀ ਉਹਦਾ ਕੀ ਕਸੂਰ ਸੀ, ਉਹਨੂੰ ਕਿਉਂ ਕਤਲ ਕੀਤਾ? ਰੰਗਜ਼ੇਬ ਉਹਦਾ ਕਤਲ ਕਰਨ ਦਾ ਕਾਰਨ ਇੰਨਾ ਹੀ ਸੀ ਵੀ ਉਹ ਨਗਨ ਅਵਸਥਾ ਦੇ ਵਿੱਚ ਫਿਰਦਾ ਸੀ, ਕੱਪੜਾ ਨਹੀਂ ਸੀ ਤਨ ਤੇ ਲੈਂਦਾ, ਇੱਕ ਵਾਰ ਲੰਘਿਆ ਜਾਵੇ ਅਤੇ ਇਹ ਨਗਨ ਅਵਸਥਾ ਦੇ ਵਿੱਚ ਬੈਠਾ। ਔਰੰਗਜ਼ੇਬ ਨੇ ਕਿਹਾ ਵੀ ਕੱਪੜਾ ਖਤਰ ਦਾ, ਜਿਹੜਾ ਦੋ ਗਜ਼ ਕੱਪੜਾ ਲਿਆ ਕੇ ਦੇ ਦਿਓ, ਕੱਪੜਾ ਦੇ ਦਿੱਤਾ, ਇਹਨੇ ਕੱਪੜਾ ਆਪਣੇ ਸਿਰ ਦੇ ਉੱਤੇ ਬੰਨ ਲਿਆ ਅਤੇ ਜਦੋਂ ਮੁੜ ਕੇ ਆਇਆ ਫਿਰ ਨਗਨ ਅਵਸਥਾ ਦੇ ਵਿੱਚ ਬੈਠਾ ਅਤੇ ਉਹ ਕਹਿੰਦਾ ਔਰੰਗਜ਼ੇਬ ਕਹਿੰਦਾ ਮੈਂ ਤੈਨੂੰ ਕੱਪੜਾ ਦੇ ਕੇ ਗਿਆ ਸੀ ਵੀ ਤੂੰ ਆਪਣਾ ਨਗਰ ਨਗੇਜ ਢੱਕ ਲਵੇਂ, ਤੂੰ ਫਿਰ ਨਗੇਜ ਦੇ ਵਿੱਚ ਬੈਠਾ ਉਵੇਂ ਬੈਠਾ। ਅਤੇ ਅੱਗੋਂ ਕਹਿੰਦਾ ਦੇਖ ਤੂੰ ਹੈ ਬਾਦਸ਼ਾਹ, ਤੂੰ ਬਾਦਸ਼ਾਹ ਹਿੰਦੁਸਤਾਨ ਦਾ, ਕਹਿੰਦਾ ਤੈਂ ਮੈਨੂੰ ਕੱਪੜਾ ਦਿੱਤਾ, ਕਹਿੰਦਾ ਮੈਂ ਸਰੋਪਾ ਸਮਝ ਕੇ ਸਿਰ ਦੇ ਉੱਤੇ ਧਰ ਲਿਆ ਉਸਨੂੰ। ਜੇ ਕਹਿੰਦਾ ਮੈਂ ਆਪਣਾ ਨਗੇਜ ਢੱਕ ਲੈਂਦਾ, ਕਹਿੰਦਾ ਤੇਰਾ ਮਾਣ ਤੱਕ ਅਤੇ ਇੱਜ਼ਤ ਹੁੰਦੀ, ਕਹਿੰਦਾ ਆਹੀ ਇਕੱਲਾ ਨੂੰ ਰਾਜ ਚਲਾਉਣਾ। ਔਰੰਗਜ਼ੇਬ ਨੂੰ ਜਦੋਂ ਸਾਹਮਣੇ ਬੇਪਰਵਾਹ ਫਕੀਰ ਨੇ ਗੱਲ ਕਹੀ, ਔਰੰਗਜ਼ੇਬ ਸੜ ਵੱਲ ਗਿਆ, ਕਾਜ਼ੀ ਨੂੰ ਕਹਿਤਾ ਵੀ ਕਿਸੇ ਗੱਲ ਹੇਠਾਂ ਲੈ ਆਓ, ਮੈਂ ਜਿਉਂਦੇ ਨੂੰ ਛੱਡਣਾ। ਸੋ ਨਗਨ ਫਿਰਨ ਦੀ ਅਵਸਥਾ ਦੇ ਵਿੱਚ ਹੀ ਔਰੰਗਜ਼ੇਬ ਨੇ ਸਰਬਤ ਫਕੀਰ ਦਾ ਕਤਲ ਕਰਵਾ ਦਿੱਤਾ।
सो यह कारण बने वे कि सतगुरु गुरु तेग बहादुर महाराज ने जो गुरु गोबिंद सिंह महाराज ने यह जवाब दिता कि सतगुरु जी तुसी समर्थ हो तुसी सब तो वड्डे हो ते तुसी इन्हां दे जुलम दे नाश करन दे लई तुसी कुर्बानी दिओ ते गुरु तेग बहादुर महाराज साहिबजादे कहन लगे कि पुत्रा प्यो तो बिना बच्चे का की हाल हुंदा तैनूं अंदाजा हो जाएगा। तां सतगुरु समर्थ सन जिहड़े कहन लगे कि पिता जी जे मेरे वर्गे अनाथ हन जिहड़े अनेक अनाथ बचते हैं तुहाडी कुरबानी दे नाल तां मैनूं ये अवस्था मंजूर है। तो सतगुरु गुरु तेग बहादुर महाराज कहन लगे देख मेरी माता है जिहड़ी माता नानकी मां पुत्रा पुत्रा बड़ा प्यार हुंदा है उहदियां अखां दे विच हंझू मैं जल लवां माता गुजरी वो तेरी माता है जी उन्होंने अखा के हंझू आया तो मैं वह भी जल लवां क्योंकि रिश्ता ऐसा हुंदा है। तो जे तेरिया अखा के हंझू आया तो तू ये देख ली तेरे कहे उत्ते मैं जा रहा तेरिया अखा के मैं हंझू नहीं देखना चाहता पुत्रा। तो गुरु गोबिंद सिंह महाराज जिहड़े अजे बालक अवस्था के सन आप अंदाजा ला सकते हाँ बाद सारा इतिहास आप जानते हाँ कि गुरु गोबिंद सिंह महाराज उस वे कह लगे जे तो मैं अपने पिता को तोरिया है हूँ मेरी अखा के हंझू की आना जो मैं पिता की अवस्था में आया तो दो पुत्र ने जंग के चारे जाएंगे उस वे भी मैं हंझू नहीं पिता जी कहवागा थोड़े न वादा है। इस करके ढाडी सिंह गाँवते हैं कवि गाँवते हैं वाह वाह गुरु गोबिंद सिंह धन गुरु गोबिंद सिंह धन तेरा जीरा तेरा एडा वड्डा जीरा है पुत्रा नू अपने हथी तौर के अखा न देख के फिर भी तू कमया फिर भी तेरी अखा के हंझू ना आया। सो ये सतगुरु जी ने तोड़िया गुरु पिता को गुरु गोबिंद सिंह महाराज ने अवस्था उम्र छोटी है तो सतगुरु गुरु तेग बहादुर महाराज जी ने आप इतिहास उन्होंने पढ़ रहे हाँ वो उस इतिहास शहीदी आ रही है उस समय के जो इन्ना सूरज तपता सी जुर्म का तो गुरु तेग बहादुर महाराज साहब लोगों जगाते जाते जो याद कुछ देखो अपना समा देखो अपने समय के होया 84 तो पहला श्रीमान संत बाबा जरनैल सिंह ने कि रुपए गल् मैं वह गल् खड़ाइया हम देखिया भी ने जे किसी के दाड़ा खुला होया पुलिस पढ़ के चक्के ले जाते तो पिंडर वाले का ना सुनया नहीं और पढ़ के जल जेल दिता बिना कारण तो पुट पी। देखो हम ये जी कागज है जोड़े मैगजीना के कागज होंगे ने कागज की कीमत है कागज के उत्ते जरनैल सिंह बाबे जरनैल सिंह की फोटो लगी हुई जे किसी नौजवान को बस के कागज पढ़िया गया ना वो उस कागज को लैके ही पुलिस थाने लैके पुट होंगी इन्ना जुल्म होंदा रहा पंजाब दे अजे तक जिहड़े उस समय नूं आपां याद करते हैं उन्ने दीवे दीसी घरां दे विच जांदे जिन्ने सिरियां दे विच सिरे बलदे इन्हां 26 साल 28 साल यह कुछ वापर। सो उस समय दे विच गुरु तेग बहादुर महाराज साहिब ने पंजाब दे विच प्रचार जुल्म दे खिलाफ कीता। तुसीं देखो कि गुरु तेग बहादुर महाराज दी कितनी वड्डी कुर्बानी और एडे वड्डे त्यागी उन्होंने जीवन दे विचों वड्डे वड्डे उपदेश ने सतगुरु ने त्याग का वैराग का सिमरन का सब तो वड्डा उपदेश दिता कोई शब्द उन्होंने बाणी का अनाहट उन्होंने स्लोक है ना अनाहट शब्द है ना 57 स्लोक हैं इन स्लोक और शब्दों के बीच कोई भी शब्द पढ़ लो महाराज त्याग वैराग के सिमरन का उपदेश बख्शिश करते हैं हरेक सिख है जरा उपदेश देंगे तो एडे वे त्यागी हैं जदों कीरतपुर साहब गए ने तो उत्थे भरा ने जेड़े वो सारे लड़ते हैं आपस के भी इतने आ गया हम साड़ी रोजी रोटी जाती है महाराज वो सारा कुछ इन्ना त्याग सारा कुछ त्याग करके पूर्व की यात्रा से निकल के प्रचार के उत्ते चले तो जदों ये गलां वापरियां सारिया तो महाराज जदों औरंगजेब ने कहता भी फड़ लिया जाए ऐदी भेजे ऐदी होंगे ने जेड़े ये साध संत खास सिपाही होंगे ने जिहड़े बादशाह वालों भेजे जाते हैं पिंडां दे नंबरदार और सरपंचां दी पालकी दे उत्ते बैठ के एक पिंड तो दूजे पिंड दे उत्ते जाते हैं। सो एक पिंड की जिम्मेवारी होंदी है उस दे नंबरदार और जिहड़े सरपंच होंदे ने ओह
ਇਸ ਇਹਨਾਂ ਐਦੀਆਂ ਨੂੰ ਦੂਜੇ ਪਿੰਡ ਵਿੱਚ ਛੱਡ ਕੇ ਆਉਂਦੇ, ਦੂਜਾ ਫਿਰ ਅਗਲੇ ਪਿੰਡ ਦੇ ਚਲੇ ਜਾਂਦੇ ਨੇ, ਉਹ ਛੱਡ ਕੇ ਆਉਂਦੇ ਆ। ਇਹ ਐਦੀਏ ਕਿਉਂ ਜਾਂਦੇ ਸੀ? ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਫੜ ਖਾਤਰ ਇਹ ਆਏ ਨੇ ਤਾਂ ਜਿਹੜੇ ਗੁਰਮੁਖ ਸਨ ਉਹਨਾਂ ਨੇ ਉਹਨਾਂ ਦੇ ਦਰਸ਼ਨ ਕਰਕੇ ਇਹਨਾਂ ਦੇ ਉੱਤੇ ਅਹਿਸਾਸ ਰੱਖਿਆ ਵੀ ਇਹ ਸਾਡੇ ਸਤਿਗੁਰੂ ਹਨ, ਕਦੇ ਝੂਠ ਨਹੀਂ ਬੋਲਦੇ, ਸਵਾਸ ਸਵਾਸ ਅੱਲਾ ਦੀ ਯਾਦ ਦੇ ਵਿੱਚ ਬੈਠੇ ਹਨ, ਤੁਸੀਂ ਵਾਪਸ ਚਲੇ ਜਾਓ, ਇਹ ਆਪੇ ਰੰਗਜੇਬ ਦੇ ਪੇਸ਼ ਹੋ ਜਾਣਗੇ। ਚਿੱਠੀ ਲਿਖ ਕੇ ਦੇ ਦਿੱਤੀ, ਸੋ ਆਪੇ ਸਤਿਗੁਰੂ ਨੇ ਕਹਿਤਾ ਵੀ ਅਸੀਂ ਆਪੇ ਆ ਜਾਵਾਂਗੇ। ਚਿੱਠੀ ਰੰਗਜੇਬ ਨੂੰ ਵਾਪਸ ਆ ਗਈ, ਰੰਗਜੇਬ ਉਡੀਕਦਾ ਰਿਹਾ ਅਤੇ ਇੱਧਰੋਂ ਮਹਾਰਾਜ ਤੁਰ ਪਏ ਪ੍ਰਚਾਰ ਖਾਤਰ, ਪ੍ਰਚਾਰ ਕਰਦੇ। ਹੋਰ ਤਾਂ ਵੱਡੇ ਵੱਡੇ ਸਥਾਨ ਨੇ ਜਿੱਥੇ ਜਿੱਥੇ ਗਏ, ਪਰ ਮੈਂ ਮੋਟੀਆਂ ਮੋਟੀਆਂ ਗੱਲਾਂ ਆਪ ਨੂੰ ਯਾਦ ਕਰਾਵਾਂਗਾ ਕਿ ਜਿਹੜਾ ਦੁਨੀਆਂ ਦੇ ਵਿੱਚ ਕੋਈ ਵੀ ਐਸਾ ਆਪਾਂ ਪੈਗੰਬਰ ਨਹੀਂ ਦੇਖਿਆ, ਕੋਈ ਬੰਦਾ ਐਸਾ ਨਹੀਂ ਦੇਖਿਆ ਜਿਹੜਾ ਆਪ ਕਤਲ ਹੋਣ ਕਰਕੇ, ਕਤਲ ਹੋਣ ਦੇ ਲਈ ਕਤਲਗਾਹ ਦੇ ਵਿੱਚ ਜਾ ਰਿਹਾ। ਅਤੇ ਸਤਿਗੁਰੂ ਬੇਪਰਵਾਹ ਹਨ, ਕਿਸੇ ਦੀ ਪਰਵਾਹ ਨਹੀਂ ਕਰਦੇ, ਫਿਰ ਵੀ ਸੰਗਤਾਂ ਨੂੰ ਪਰਮੇਸ਼ੁਰ ਦੇ ਨਾਲ ਜੋੜਦੇ ਆ। ਨਾਲੇ ਪਤਾ ਹੈ ਵੀ ਸਾਡੀ ਉੱਥੇ ਕੁਰਬਾਨੀ ਹੋ ਜਾਣੀ ਹੈ। ਪਟਿਆਲੇ ਦੇ ਕੋਲ ਸੈਫਾਬਾਦ ਹੈ, ਬਹਾਦਰਗੜ੍ਹ ਦਾ ਕਿਲ੍ਹਾ, ਉੱਥੇ ਦਾ ਸੈਫ ਅਲੀ ਔਰੰਗਜ਼ੇਬ ਦਾ ਰਿਸ਼ਤੇ ਦੇ ਵਿੱਚ ਇਹ ਮਾਮਾ ਲੱਗਦਾ ਸੀ, ਪਰ ਕਿਉਂਕਿ ਫਕੀਰਾਂ ਵਰਗਾ ਜੀਵਨ ਹੋਣ ਕਰਕੇ ਔਰੰਗਜ਼ੇਬ ਸੀ ਚੰਗਾ ਨਹੀਂ ਸੀ ਸਮਝਦਾ, ਧਾਰਮਿਕ ਆਦਮੀ ਕੋਈ ਵੀ ਔਰੰਗਜ਼ੇਬ ਨੂੰ ਚੰਗਾ ਨਾ ਲੱਗਿਆ। ਸੋ ਇਹਨੇ ਕੀ ਕੀਤਾ, ਇਹ ਮਿਨਿਸਟਰ ਸੀ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ, ਮਿਨਿਸਟਰ ਸੀ, ਉਹਦਾ ਰਿਸ਼ਤੇਦਾਰ ਵੀ ਸੀ, ਮਾਮਾ ਵੀ ਲੱਗਦਾ ਸੀ, ਉੱਥੋਂ ਇਹਨੂੰ ਕੱਢ ਕੇ ਜਿਹੜਾ ਬਹਾਦਰਗੜ੍ਹ ਦਾ ਇਲਾਕਾ ਹੈ, ਬੰਜਰ ਦੀ ਜ਼ਮੀਨ ਸੀ ਕਲਰ ਵਾਲੀ, ਇੱਥੇ ਜ਼ਮੀਨ ਦਿੱਤੀ ਵੀ ਇੱਥੇ ਰਹੀ ਆ, ਇੱਥੇ ਇਹਨੇ ਆਪਣੀ ਇਬਾਦਤ ਖਾਤਰ ਮਸੀਤ ਬਣਾ ਲਈ, ਕਿਲ੍ਹਾ ਬਣਾ ਲਿਆ, ਇੱਥੇ ਰਹਿੰਦਾ ਰਿਹਾ। ਇਹ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਮਰੀਦ ਸੀ। ਜਦੋਂ ਇੱਥੇ ਆਏ ਨੇ ਤਾਂ ਚੌਮਾਸਾ ਚਾਰ ਮਹੀਨੇ ਜਿਹੜਾ ਮੀਂਹ ਵਾਲਾ ਸਮਾਂ ਆ ਗਿਆ, ਉੱਥੇ ਸਤਿਗੁਰੂ ਠਹਿਰੇ, ਇਹਨੇ 3 ਮਹੀਨੇ ਜਾਣ ਨਹੀਂ ਦਿੱਤੇ ਗੁਰੂ ਤੇਗ ਬਹਾਦਰ ਮਹਾਰਾਜ। ਸਾਰੀਆਂ ਬੇਗਮਾਂ ਨੂੰ, ਸਾਰੇ ਜਿਹੜੇ ਨੌਕਰ ਸਨ, ਇਹਨੇ ਕਿਲ੍ਹੇ ਦੇ ਬਾਹਰ ਖੜਾ ਲਏ। ਜਦੋਂ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ ਅਤੇ ਸਣੇ ਘੋੜੇ ਦੇ ਉੱਤੇ ਸਵਾਰ ਹੋ ਕੇ ਆਏ, ਸਾਰਿਆਂ ਨੇ ਮਹਾਰਾਜ ਦੇ ਚਰਨ ਚੁੰਮੇ ਅਤੇ ਇਹਨਾਂ ਨੇ ਨਮਸਕਾਰ ਕੀਤੀ, ਮਾਤਾ ਗੁਜਰੀ ਵੀ ਨਾਲ ਸਨ ਉੱਥੇ ਤੱਕ ਤਾਂ। ਸੋ ਉੱਥੇ ਰੱਖੇ ਅਤੇ ਉੱਥੇ ਰੱਖ ਕੇ ਸੇਵਾ ਕੀਤੀ, ਰੱਜ ਕੇ ਮਹਾਰਾਜ ਦਾ ਦਰਸ਼ਨ ਕਰਦਾ ਰਿਹਾ। ਇੰਨਾ ਇਸਨੂੰ ਲਾਹਾ ਪ੍ਰਾਪਤ ਹੋਇਆ, ਇਹਨੂੰ ਅੱਲਾ ਯਾਦ ਰਹਿਣ ਲੱਗ ਗਿਆ। ਜਦੋਂ ਤੁਹਾਨੂੰ ਲੱਗਿਆ ਕਰ, ਮਹਾਰਾਜ ਕਹਿਣ ਲੱਗਿਆ, ਮਹਾਰਾਜ ਮੇਰੇ ਮਨ 'ਚ ਦ੍ਰਿੜ ਕਰਾ ਦਿਓ, ਅੱਲਾ ਦੀ ਯਾਦ ਹੈ ਬੰਦਗੀ ਮੇਰੇ ਮਨ ਦੇ ਵਿੱਚ ਦ੍ਰਿੜ ਕਰਾ ਦਿਓ। ਸੋ ਸਤਿਗੁਰੂ 3 ਮਹੀਨੇ ਦੇ ਪਿਆਰ ਦੇ ਬੰਨੇ ਹੋਏ ਉੱਥੇ ਰਹਿੰਦੇ ਰਹੇ ਅਤੇ ਇੱਕ ਦਿਨ ਇਹਦੀਆਂ ਬੇਗਮਾਂ ਇਕੱਠੀਆਂ ਹੋ ਕੇ ਸਤਿਗੁਰੂ ਤੇਗ ਬਹਾਦਰ ਗੁਰੂ ਮਾਤਾ ਗੁਜਰੀ ਦੇ ਚਰਨਾਂ ਵਿੱਚ ਪਹੁੰਚੀਆਂ ਅਤੇ ਰੋਣ ਲੱਗ ਗਈਆਂ। ਉਹ ਕਹਿਣ ਲੱਗੇ ਵੀ ਤੁਹਾਨੂੰ ਐਡਾ ਸੋਹਣਾ ਇਹ ਖਾਵੰਦ ਮਿਲਿਆ, ਤੁਸੀਂ ਰੋਂਦੀਆਂ ਕਿਉਂ? ਘਾਟਾ ਪੈਸੇ ਦਾ ਤੁਹਾਡੇ ਕੋਲ ਨਹੀਂ, ਔਰੰਗਜ਼ੇਬ ਤੁਹਾਨੂੰ ਜਾਣਦਾ ਹੈ, ਮੁਸਲਮਾਨਾਂ ਦੀ ਹਕੂਮਤ ਹੈ, ਤੁਸੀਂ ਕਿਉਂ ਰੋਂਦੀਆਂ? ਅਤੇ ਉਹ ਕਹਿਣ ਲੱਗੀਆਂ ਵੀ ਮਾਤਾ ਦੇਖ, ਅਸੀਂ ਰੋਂਦੀਆਂ ਇਸ ਕਰਕੇ ਹਾਂ ਵੀ ਔਰੰਗਜ਼ੇਬ ਦੀ ਨੀਤ ਚੰਗੀ, ਉਹਦੇ ਕੋਲ ਕੋਈ ਫਕੀਰ ਜਿਉਂਦਾ ਮੁੜਕੇ ਨਹੀਂ ਆਇਆ। ਸੋ ਗੁਰੂ ਤੇਗ ਬਹਾਦਰ ਮਹਾਰਾਜ, ਇਹਨਾਂ ਦਾ ਜੀਵਨ ਸਾਨੂੰ ਖਤਰੇ ਵਿੱਚ ਦਿਸਦਾ, ਅਸੀਂ ਇਸ ਕਰਕੇ ਰੋਂਦੇ। ਸੋ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੀ ਬਾਣੀ ਦੇ ਬਲ ਦੇ ਨਾਲ ਇਹਨਾਂ ਨੂੰ ਧੀਰਜ ਦਿੱਤਾ ਅਤੇ ਉੱਥੋਂ ਬਦਾਇਗੀ ਪ੍ਰਾਪਤ ਕੀਤੀ। ਇੱਥੋਂ ਅੱਗੇ ਸਮਾਣਾ ਸਥਾਨ ਮਿਲਦਾ, ਸਮਾਣੇ ਦਾ ਮੁਹੰਮਦ ਬਖਸ਼ ਇੱਕ ਮੁਸਲਮਾਨ ਹੋਇਆ, ਉਹ ਸਤਿਗੁਰੂ ਦਾ ਬੜਾ ਸਤਿਕਾਰ ਕਰਦਾ ਸੀ ਅਤੇ ਉੱਧਰੋਂ ਦਿੱਲੀ ਤੋਂ ਛੱਡੇ ਹੋਏ ਜਿਹੜੇ ਪੁਲਿਸ ਵਾਲੇ ਸਨ ਉਹ ਫਿਰਦੇ ਸਨ, ਲੱਭਦੇ, ਉਹ ਲੱਭਦੇ ਫਿਰਦੇ ਸਨ ਅਤੇ ਉਸ ਥਾਂ ਦੇ ਉੱਤੇ ਪਹੁੰਚੇ ਜਦੋਂ ਇਸ ਮੁਹੰਮਦ ਬਖਸ਼ ਦੀ ਹਵੇਲੀ ਦੇ ਵਿੱਚ ਸਤਿਗੁਰੂ ਰਾਜਮਾਨ। ਸੋ ਇਹਨੇ ਕਿਹਾ ਵੀ ਸਤਿਗੁਰੂ ਆਹ ਕਾਰਨ ਆ ਗਿਆ ਵੀ ਇਹ ਤੁਹਾਨੂੰ ਫੜਦੇ ਫਿਰਦੇ ਨੇ, ਵੀ ਮੈਨੂੰ ਤੁਹਾਡੇ ਨਾਲ, ਮੈਨੂੰ ਨਾਲ ਲੈ ਚੱਲੋ, ਮੈਂ ਵੀ ਤੁਹਾਡੇ ਨਾਲ ਹੀ ਸ਼ਹੀਦ ਹੋਣਾ। ਅਤੇ ਸਤਿਗੁਰੂ ਕਹਿਣ ਲੱਗੇ ਤੇਰੀ ਡਿਊਟੀ ਹੋਰ ਥਾਂ 'ਤੇ, ਸਾਨੂੰ ਕੋਈ ਫੜਨ ਵਾਲਾ ਨਹੀਂ। ਮਹਾਰਾਜ ਨੇ ਇੱਕ ਸਲੋਕ ਪੜ੍ਹਿਆ, ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰਾ ਕਾਜ ਹੈ। ਜਦੋਂ ਸਾਰਾ ਸਲੋਕ ਪੜ੍ਹਿਆ, ਇਸ ਸਲੋਕ ਨੂੰ ਪੜ੍ਹ ਕੇ ਮੁਹੰਮਦ ਬਖਸ਼ ਦੇ ਅੰਦਰ ਅੱਲਾ ਦੀ ਯਾਦ ਇੰਨੀ ਦ੍ਰਿੜ ਹੋ ਗਈ, ਉਹਨੂੰ ਗਿਆਨ ਸਤਿਗੁਰੂ ਨੇ ਬਖਸ਼ ਦਿੱਤਾ, ਉਹ ਬੇਪਰਵਾਹ ਹੋ ਗਿਆ। ਜਦੋਂ ਜਿਹੜੇ ਮੁਸਲਮਾਨ ਪੁਲਿਸ ਵਾਲੇ ਸਨ ਉਹ ਫੜਨ ਖਾਤਰ ਆਏ ਤਾਂ ਉਹਨੇ ਹੋਰ ਗੱਲ ਕਹਿਤੀ, ਕਹਿੰਦਾ ਵੀ ਮੈਂ ਵੀ ਹਿੰਦੂਆਂ ਦਾ ਵੈਰੀ ਹਾਂ, ਹਿੰਦੂਆਂ ਦਾ ਪੀਰ ਮੇਰੇ ਘਰ ਕੋਲ ਠਹਿਰ ਸਕਦਾ। ਸੋ ਇਹੋ ਜਿਹੀ ਗੱਲ ਕਹਿ ਕੇ ਉਹਨੇ ਵਿਦਾ ਕਰ ਦਿੱਤੇ ਅਤੇ ਸਤਿਗੁਰੂ ਉਹਦੇ ਉੱਤੇ ਬਖਸ਼ਿਸ਼ਾਂ ਕਰਕੇ, ਮਿਹਰਾਂ ਕਰਕੇ ਉਸ ਨੂੰ ਇਸਲਾਮ ਦੇ ਨਾਲ ਹੀ ਜੋੜ ਕੇ ਸਤਿਗੁਰੂ ਉੱਥੋਂ ਅੱਗੇ ਤੁਰਦੇ। ਜਿੱਥੇ ਫੜਿਆ ਜਾਂਦਾ ਸਤਿਗੁਰੂ ਨੂੰ, ਉਹ ਆਪ ਨੂੰ ਸਾਰਾ ਪਤਾ, ਪੀਰ ਸੈਯਦ ਜਿਹੜਾ ਸੀ, ਅਹਿਮਦ ਪੀਰ ਸੈਯਦ ਉਹਦਾ ਨਾਂ ਸੀ ਅਤੇ ਉੱਥੇ ਉਹਨੇ $1,000 ਸੀ ਜਿਹੜਾ
ਇਹ ਇਨਾਮ ਰੱਖਿਆ ਹੋਇਆ ਸੀ ਵੀ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਫੜ ਕੇ ਸਾਡੇ ਹਵਾਲੇ ਕਰਦੇ ਸੀ। ਉਹ ਮਨ ਦੇ ਵਿੱਚ ਆਉਂਦਾ ਸੀ ਵੀ ਜੇ $1,000 ਮੈਨੂੰ ₹1,000 ਮੈਨੂੰ ਮਿਲ ਜਾਵੇ ਤਾਂ ਮੇਰੀ ਕੁੜੀ ਦਾ ਵਿਆਹ ਹੋ ਜਾਵੇ। ਤੇ ਉਸ ਹਿਸਾਬ ਨਾਲ ਉਹ ਕਹਾਣੀ ਦਾ ਸਾਰੀ ਆਪ ਨੂੰ ਪਤਾ ਹੈ। ਤੇ ਜਦੋਂ ਉਹਨੇ ਦਰਸ਼ਨ ਕੀਤੇ ਆ ਕੇ ਸੱਯਦ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਭੁੱਬਾ ਮਾਰ ਕੇ ਰੋਣ ਲੱਗ ਗਿਆ। ਕਹਿੰਦਾ ਸਤਿਗੁਰੂ ਮੈਨੂੰ ਬਖਸ਼ ਦੇ। ਮੈਂ ਸਮਝਿਆ ਸੀ ਵੀ ਕੋਈ ਅਮੀਰ ਹੋਵੇਗਾ ਉਹਨੂੰ ਫੜਾ ਕੇ ਮੈਂ ਇਨਾਮ ਪਾ ਲਵਾਂਗਾ, ਪਰ ਤੁਸੀਂ ਤਾਂ ਅੱਲਾ ਦੇ ਪੀਰ ਹੋ, ਮੇਰੇ ਤੋਂ ਬੜੀ ਭਿਆਨਕ ਗਲਤੀ ਹੋਈ, ਮੇਰੀ ਕੁੰਨੂ ਇਹ ਸਦਾ ਵਾਸਤੇ ਦਾਗ ਲੱਗ ਗਿਆ, ਮੈਂ ਇਹ ਬੜਾ ਭਿਆਨਕ ਗਲਤੀ ਕਰ ਬੈਠਿਆ, ਮੈਨੂੰ ਖਿਮਾ ਕਰ ਦਿਓ। ਸਤਿਗੁਰੂ ਕਹਿਣ ਲੱਗੇ ਵੀ ਤੇਰੇ ਤੇ ਅਸੀਂ ਪ੍ਰਸੰਨ ਹਾਂ, ਤੂੰ ਐਸੀ ਸੋਚ ਬਣਾ ਇਹ ਜੇ ਭਾਣਾ ਜਿਹੜਾ ਵਰਤਣਾ ਸੀ ਨਾ ਇਹ ਉਸੇ ਤਰ੍ਹਾਂ ਹੀ ਵਰਤਣਾ ਹੈ, ਤੂੰ ਇਹਦਾ ਫਿਕਰ ਨਾ ਕਰ। ਸੋ 400 ਪੁਲਿਸ ਵਾਲਾ ਜਿਹੜਾ ਸੀ ਔਰੰਗਜ਼ੇਬ ਦੀ ਮੁਗਲ ਫੌਜ ਦੇ ਉਹ ਆਏ, 12,000 ਉਹਨੇ ਹੋਰ ਭੇਜ ਦਿੱਤੇ ਦਿੱਲੀ ਤੋਂ ਆਗਰੇ ਦੇ ਵਿੱਚ। 12,000 ਫੌਜ ਗਈ ਸੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਫੜਨ ਦੇ ਲਈ। ਉਹ ਕਿਉਂ? ਕਹਿਣ ਲੱਗਾ ਵੀ ਇਹਨਾਂ ਦੇ ਜਿਹੜੇ ਪਿਤਾ ਸਨ ਉਹਨਾਂ ਨੇ 52 ਰਾਜੇ ਦਿੱਲੀ ਦੇ ਵਿੱਚੋਂ ਛੁਡਾ ਦਿੱਤੇ ਸਨ। ਹੋ ਸਕਦਾ ਵੀ ਇਕੱਠੇ ਹੋ ਕੇ ਕਦੇ ਛੁਡਾ ਕੇ ਨਾ ਲੈ ਜਾਣ ਅਤੇ ਘੁਮਸਾਨ ਦੀ ਜੰਗ ਮੱਚ ਲਵੇ। ਇਸ ਕਰਕੇ 12,000 ਫੌਜ ਭੇਜੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਤਕੜਾਈ ਕਰਕੇ ਕਿ ਦਿੱਲੀ ਲਿਜਾਇਆ ਗਿਆ। ਅਤੇ ਫਿਰ ਇਹ ਬਹਿਸ ਹੋਣ ਲੱਗ ਵੀ ਰੱਖਿਆ ਕਿੱਥੇ ਜਾਵੇ। ਜਿੰਨੇ ਕਾਜ਼ੀ ਮੁਲਾਣੇ ਸਨ ਇਹਨਾਂ ਸਾਰਿਆਂ ਨੂੰ ਪੁੱਛਿਆ ਵੀ ਰੱਖਿਆ ਕਿੱਥੇ ਜਾਵੇ। ਉਹ ਕਹਿੰਦੇ ਵੀ ਇਹੋ ਜਿਹੀ ਥਾਂ 'ਤੇ ਰੱਖੋ ਜਿੱਥੇ ਡਰ ਜਿਹੜਾ ਮਨ ਦੇ ਵਿੱਚ ਪੈ ਇਹਨਾਂ 'ਤੇ ਪੈਦਾ ਹੋਵੇ। ਸੋ ਦਿੱਲੀ ਦੇ ਵਿੱਚ ਜਿਹੜੀ ਕੋਤਵਾਲੀ ਸੀ ਜਿੱਥੇ ਰੱਖਿਆ ਗਿਆ ਸਤਿਗੁਰੂ ਜੀ ਨੂੰ, ਉਹ ਭੂਤਾਂ ਵਾਲੀ ਹਵੇਲੀ ਕਰਕੇ ਬਚਦੀ ਸੀ। ਉੱਥੇ ਭੂਤ ਰਹਿੰਦੇ ਸੀ। ਕਈ ਵਾਰ ਤਾਂ ਰਾਗੀ ਢਾਡੀ ਸਾਡੇ ਇਹ ਦੱਸਣ ਲੱਗ ਪਏ ਵੀ ਇਹ ਨਿਰਮੂਲ ਗੱਲਾਂ ਹਨ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਾਂ ਬਾਣੀ ਪੜ੍ਹਦੇ ਹਾਂ, ਹਜ਼ੂਰ ਬਾਣੀ ਦਾਨ ਕਰਦੇ ਹਨ, ਬਾਣੀ ਦਾ ਗਿਆਨ ਬਖਸ਼ਿਸ਼ ਕਰਦੇ ਹਨ, ਕਈ ਕੋਟ ਭੂਤ ਪ੍ਰੇਤ ਸੁਪਰ ਮਿਰਗਾਜ, ਇਹ ਆਪਣੀ ਆਪਣੀ ਅਵਸਥਾ ਹੈ। ਕਈ ਮਹਿਸੂਸ ਕਰਦੇ ਨੇ, ਕਈਆਂ ਨੂੰ ਦਿਸ ਵੀ ਜਾਂਦੇ ਨੇ ਭੂਤ ਪ੍ਰੇਤ। ਮਹਾਰਾਜ ਕਹਿੰਦੇ ਇੱਕ ਨਹੀਂ ਕਰੋੜਾਂ ਦੀ ਗਿਣਤੀ ਵਿੱਚ ਭੂਤ ਪ੍ਰੇਤ ਮਿਰਗਾਜ ਇਹਨਾਂ ਦੀਆਂ ਕਿਸਮਾਂ ਨੇ, ਇਹ ਅਨੇਕਾਂ ਤਰ੍ਹਾਂ ਦੇ। ਸੋ ਪ੍ਰੇਤ ਹੁੰਦਾ ਜਿਹੜਾ ਇਹ ਅੱਗ ਦੇ ਤੱਤ ਤੋਂ ਬਣਦੇ, ਪਾਣੀ ਦਾ ਤੱਤ ਨਹੀਂ ਹੁੰਦਾ, ਇਸ ਕਰਕੇ ਦੀਂਦੇ ਨਹੀਂ। ਅਤੇ ਇਹ ਸਵਾ ਮਨ ਲਹੂ ਰੋਜ਼ ਪੀਂਦਾ, ਸੂਈ ਦੇ ਨੱਕੇ ਜਿੰਨਾ ਇਹਨਾਂ ਨੂੰ ਮੂੰਹ ਹੁੰਦਾ, ਇੰਨੀ ਭੁੱਖ ਹੁੰਦੀ ਹੈ ਇਸ ਦੀ। ਸੋ ਇਸ ਹਵੇਲੀ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਰੱਖਿਆ ਗਿਆ ਤਾਂ ਸ਼ਾਮ ਨੂੰ ਉਹ ਪ੍ਰੇਤ ਸੀ ਜਿਹੜਾ ਉਹ ਹਾਜ਼ਰ ਹੋ ਗਿਆ। ਉਹਨੇ ਆਪਣੇ ਹੱਥ ਜੋੜੇ ਜਦੋਂ ਦੇਖਿਆ, ਕਿਉਂਕਿ ਇਹ ਨੇੜੇ ਆ ਨਹੀਂ ਸਕਦੇ ਸਤਿਗੁਰੂ ਦੇ ਪ੍ਰਤਾਪ ਕਰਕੇ, ਕਿਉਂਕਿ ਇਹਦਾ ਕਲਿਆਣ ਹੋਣਾ ਸੀ, ਆ ਕੇ ਨਮਸਕਾਰ ਕੀਤੀ। ਜਿਹੜਾ ਬਾਣ ਜਿਹਦੇ ਜਪਜੀ ਸਾਹਿਬ ਜ਼ਿਆਦਾ ਭੂਤ ਪ੍ਰੇਤ ਸ਼ੁਕਰ ਮਿਰਗਾਜ ਉਹ ਨੇੜੇ ਨਹੀਂ ਆ ਸਕਦੇ। ਪੁਰਾਣੇ ਸਿੱਖਾਂ ਦੇ ਸਾਰਿਆਂ ਦੇ ਜਪਜੀ ਸਾਹਿਬ ਯਾਦ ਹੁੰਦਾ ਸੀ, ਇਸ ਕਰਕੇ ਭੂਤ ਪ੍ਰੇਤ ਦਾ ਕੋਈ ਅਸਰ ਨਹੀਂ ਸੀ ਹੁੰਦਾ। ਹੁਣ ਕਿਉਂਕਿ ਅਸੀਂ ਆਪ ਹੀ ਨਸ਼ੇ ਪੀਣ ਲੱਗ ਗਏ, ਆਪ ਹੀ ਭੂਤ ਪ੍ਰੇਤ ਬਣ ਗਏ, ਭੂਤ ਪ੍ਰੇਤਾਂ ਨੇ ਆਉਣਾ ਕੀ ਹੈ ਸਾਡੇ ਨੇੜੇ, ਆਪੇ ਹੀ ਬਣ ਗਏ ਅਸੀਂ। ਸੋ ਇਹ ਜਿੱਥੇ ਵੀ ਬਾਣੀ ਦਾ ਇਹ ਪੁਰਾਣਾ ਇਤਿਹਾਸ ਹੈ ਸਾਡਾ, ਜਿਹਦੇ ਬਾਣੀ ਯਾਦ ਹੈ, ਜਪਜੀ ਸਾਹਿਬ ਯਾਦ ਹੈ ਜਿਹਦੇ, ਉਹਦੇ ਨੇੜੇ ਇਹ ਚੀਜ਼ਾਂ ਹੋਣੀਆਂ, ਜਿੰਨਾ ਛਾਇਆ ਮਾਇਆ ਕੁਛ ਹੁੰਦੀ ਹੈ ਉਹਨਾਂ 'ਤੇ। ਸੋ ਜਦੋਂ ਇਹ ਹਾਜ਼ਰ ਹੋਇਆ ਤਾਂ ਇਹਨੇ ਕਿਹਾ ਵੀ ਮਹਾਰਾਜ ਮੈਂ ਬੜਾ ਦੁਖੀ ਹਾਂ, ਆਪਣੇ ਪ੍ਰੇਤਾਂ ਦੇ ਬਾਦਸ਼ਾਹ ਦੇ ਹੁਕਮ ਨਾਲ ਮੈਂ ਇਸ ਜਗ੍ਹਾ ਦੇ ਉੱਤੇ ਰਹਿਣਾ, ਬਾਦਸ਼ਾਹ ਜਿੱਥੇ ਵੀ ਕਹਿੰਦਾ ਹੈ ਉੱਥੇ ਅਸੀਂ ਜਾਂਦੇ ਹਾਂ, ਇਸ ਜਗ੍ਹਾ 'ਤੇ ਕਿਸੇ ਨੂੰ ਰਹਿਣ ਨਹੀਂ ਦਿੰਦੇ, ਸਾਰਿਆਂ ਨੂੰ ਮਾਰ ਦਿੰਦੇ, ਸਾਰਿਆਂ ਨੂੰ ਮਾਰ ਦਿੰਦੇ ਹਾਂ। ਸੋ ਸਾਨੂੰ ਹੁਕਮ ਇਹ ਹੈ, ਸੋ ਕੋਈ ਚੰਗੀ ਚੀਜ਼ ਅਸੀਂ ਆਪ ਨਹੀਂ ਖਾ ਸਕਦੇ, ਦੂਜਿਆਂ ਨੂੰ ਜੋ ਕੁਛ ਕਹੀਏ ਉਹ ਅਸੀਂ ਲਿਆ ਕੇ ਦੇ ਸਕਦੇ, ਆਪ ਖਾ ਨਹੀਂ ਸਕਦੇ, ਨਾ ਚੰਗਾ ਖੜਾ ਸਕਦੇ, ਤੜਫਦੇ ਅਸੀਂ ਕਰਦੇ ਹਾਂ, ਸਾਡਾ ਕਲਿਆਣ ਨਹੀਂ ਹੁੰਦਾ। ਪਰ ਆਪ ਦੇ ਦਰਸ਼ਨਾਂ ਕਰਕੇ ਸਾਨੂੰ ਪਤਾ ਵੀ ਤੁਸੀਂ ਸਾਡਾ ਕਲਿਆਣ ਕਰੋਗੇ, ਸਾਡੇ ਤਰਸ ਕਰੋਗੇ, ਇਹ ਮਿਹਨਤ ਕਰੋ। ਸੋ ਸਤਿਗੁਰੂ ਕਹਿਣ ਲੱਗੇ ਵੀ ਤੂੰ ਇਸ ਅਵਸਥਾ ਦੇ ਵਿੱਚ ਆਇਆ ਕਿਉਂ? ਕਹਿੰਦਾ ਜੀ ਮੈਂ ਦਿੱਲੀ ਦੇ ਵਿੱਚ ਰਹਿਣ ਵਾਲਾ ਹਾਂ, ਰਹਿਣ ਵਾਲਾ ਸੀ, ਅਤੇ ਮੈਂ ਜਾਇਦਾਦ ਦੇ ਝਗੜੇ ਖਾਤਰ ਆਪਣਾ ਭਰਾ ਮਰਾਇਆ, ਦੋ ਭਰਾ ਮਰਾਇਆ, ਆਪਣੇ ਮਾਂ ਪਿਓ ਦਾ ਕਤਲ ਕੀਤਾ ਜਾਇਦਾਦ ਦੇ ਝਗੜੇ ਖਾਤਰ, ਅਤੇ ਇਸ ਝਗੜੇ ਦੇ ਕਤਲ ਹੋਣ ਕਰਕੇ ਮੈਨੂੰ ਇਹ ਪਾਪ ਦੀ ਸਜ਼ਾ ਇਹ ਪ੍ਰੇਤ ਜੋਨ ਮਿਲੀ, ਇਸ ਪ੍ਰੇਤ ਜੋਨ ਦੇ ਵਿੱਚ ਮੈਂ ਦੁਖੀ ਕਰ ਦੁਖੀ ਹੋ ਕੇ ਤਾਂ ਫਿਰਦਾ ਹਾਂ। ਸੋ ਇਹ ਉਹ ਹਾਲ ਹੋਇਆ ਕਿ ਸਤਿਗੁਰੂ ਜੀ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਔਰੰਗਜ਼ੇਬ ਨੇ, ਮੈਂ ਉਹਨੀਆਂ ਗੱਲਾਂ ਉਹ ਯਾਦ ਕਰਾਉਣ ਲੱਗੇ ਜਿਹੜੀਆਂ ਢਾਡੀ ਸਿੰਘਾਂ ਨੇ ਦਰਸਾ ਨਹੀਂ ਹੋਈ ਉਹਨਾਂ ਤੋਂ। ਅਤੇ ਔਰੰਗਜ਼ੇਬ ਨੇ ਇਹ ਕੋਸ਼ਿਸ਼ ਕੀਤੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਭਰਮਾਰਿਆ ਜਾਵੇ, ਵੀ ਪੀਰਾਂ ਨੂੰ ਪੀਰ ਦੀ ਪਦਵੀ ਦਿੱਤੀ ਜਾਵੇ। ਇਹਦਾ ਪੀਰ ਸੀ ਜਿਹੜਾ ਅਜਮੇਰ ਦੇ ਵਿੱਚੋਂ ਉਹ ਆਇਆ, ਉਹਦੇ ਆਉਣ 'ਤੇ ਔਰੰਗਜ਼ੇਬ ਬੜਾ ਖੁਸ਼ ਹੋਇਆ।
ਉਹ ਕਹਿਣ ਉਹਦੇ ਆਉਣ 'ਤੇ ਕਿਹਾ ਉਹਨੇ ਕਿਹਾ ਵੀ ਮੈਂ ਆਪਣੀ ਤਾਕਤ ਦੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਦੇ ਉੱਤੇ ਅਸਰ ਪਾ ਜਾਵਾਂਗਾ। ਜਦੋਂ ਉਹਨੇ ਦੇਖਿਆ ਆਪਣੇ ਆਤਮ ਬਲ ਦੇ ਨਾਲ ਵੀ ਮੇਰੇ ਤੋਂ ਹਜ਼ਾਰਾਂ ਲੱਖਾਂ ਗੁਣਾ ਸਤਿਗੁਰੂ ਬਲਵਾਨ ਹਨ, ਉੱਥੇ ਉਹਨੂੰ ਸ਼ਰਮਿੰਦਗੀ ਹੋਣੀ ਚਾਹੀਦੀ। ਉਹਦਾ ਵੀ ਬਸ ਨਾ ਚੱਲਿਆ ਅਤੇ ਸਤਿਗੁਰੂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਔਰੰਗਜ਼ੇਬ ਕਹਿੰਦਾ ਵੀ ਮਹਾਰਾਜ ਤੁਹਾਨੂੰ ਹਿੰਦੁਸਤਾਨ ਦਾ ਪੀਰਾਂ ਪੀਰ ਮੈਂ ਬਣਾ ਦਿੰਦਾ ਅਤੇ ਦੂਜਾ ਮੈਂ ਆਪਣੀ ਲੜਕੀ ਦਾ ਡੋਲਾ ਦੇਣ ਦਿੱਤੇ ਦੇ ਵਿਚਾਰ ਹੈ। ਇੱਡੇ ਬੇਅਦਬੀ ਵਾਲੇ ਬਚਨ ਬੋਲੇ। ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ ਕਿ ਪੀਰਾਂ ਪੀਰ ਸਾਡੇ ਗੁਰੂ ਨਾਨਕ ਸਾਹਿਬ ਜੀ, ਉਹਨਾਂ ਦੀ ਮਿਹਰ ਸਾਡੇ ਉੱਤੇ ਹੈ, ਤੂੰ ਮੈਨੂੰ ਪੀਰਾਂ ਦਾ ਪੀਰ ਕਿਵੇਂ ਬਣਾਏਗਾ? ਜਿਹੜੀ ਚੀਜ਼ ਮੇਰੇ ਕੋਲ ਪਹਿਲਾਂ ਹੀ ਹੈ ਤੂੰ ਕਿਵੇਂ ਦੇਵੇਂਗਾ? ਦੂਜਾ ਤੂੰ ਢੀ ਦਾ ਡੋਲਾ ਕਹਿਣਾ ਹੈ, ਬੱਚੀਆਂ ਹਨ ਜਾਣ ਜਿਹੜੀਆਂ ਸਾਰੀਆਂ ਉਹ ਸਾਡੀਆਂ ਧੀਆਂ ਵਰਗੀਆਂ, ਤੈਨੂੰ ਸ਼ਰਮ ਨਹੀਂ ਆਉਂਦੀ ਹੈ ਇਸ ਗੱਲ ਨੂੰ ਕਹਿਣ ਲੱਗੀ? ਧੀਆਂ ਦੇ ਡੋਲਿਆਂ ਦੀ ਗੱਲ ਕਰਦਾ ਹੈ, ਤੈਨੂੰ ਸ਼ਰਮ ਨਹੀਂ ਆਉਂਦੀ ਹੈ ਇਸ ਗੱਲ ਨੂੰ ਕਹਿਣ ਲੱਗੇ? ਫਿਰ ਔਰੰਗਜ਼ੇਬ ਉੱਥੇ ਬੜਾ ਸ਼ਰਮਿੰਦਾ ਹੋਇਆ। ਜਦ ਉਹਨੇ ਦੇਖਿਆ ਵੀ ਕੋਈ ਬਾਹਰ ਨਹੀਂ ਚੱਲਦੀ ਹੈ, ਤਾਂ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਜਿਹੜੇ ਨਿੰਨ ਸਿੱਖ ਸਨ ਭਾਈ ਮਤੀ ਦਾਸ, ਇਹਨਾਂ ਦੇ ਅੰਦਰ ਬਲ ਆਇਆ ਅਤੇ ਇਹਨਾਂ ਨੇ ਇਹ ਵਚਨ ਕਿਹਾ ਵੀ ਮੈਂ ਦਿੱਲੀ ਅਰ ਇਹ ਅਧਿਆਤਮਿਕ ਬਲ ਇੰਨਾ ਹੈ ਸਾਧ ਸੰਗਤ, ਕਹਿੰਦੇ ਮੈਂ ਦਿੱਲੀ ਅਰ ਲਾਹੌਰ ਦਾ ਜਿਹੜਾ ਉਹ ਤਖ਼ਤ ਹੈ ਉਹਨਾਂ ਨੂੰ ਪੜ੍ਹਾ ਦੇਵਾਂ। ਜਦੋਂ ਇਹ ਬਚਨ ਬੋਲੇ ਤਾਂ ਔਰੰਗਜ਼ੇਬ ਨੇ ਦੂਜੇ ਦਿਨ ਸੱਦ ਲਿਆ, ਕਹਿੰਦੇ ਤੂੰ ਆਹ ਗੱਲ ਕਹਿੰਦਾ ਸੀ ਮੈਂ ਔਰੰਗਜ਼ੇਬ ਦਿੱਲੀ ਦਾ ਲਾਹੌਰ ਦਾ ਤਖ਼ਤ ਪੜ੍ਹਾ ਕੇ ਮਾਰ ਦੇਵਾਂ, ਔਰੰਗਜ਼ੇਬ ਦੀ ਰਾਤ ਸਾਰਿਆਂ ਨੂੰ ਸਣੇ ਤਖ਼ਤ 'ਤੇ ਖਤਮ ਕਰ ਦੇਣ ਕਰਕੇ ਦਿਖਾ। ਕਹਿੰਦੇ ਮੈਨੂੰ ਮੇਰਾ ਗੁਰੂ ਕਹਿੰਦਾ ਹੈ ਵੀ ਕਰਾਮਾਤ ਨਹੀਂ ਦਿਖਾਉਂਦਾ, ਤੈਂ ਕਰਾਮਾਤ ਬਾਬੇ ਰਾਮ ਰਾਜ ਤੋਂ ਦੇਖ ਹੀ ਲਈ ਹੈ, ਮੈਨੂੰ ਹੁਕਮ ਨਹੀਂ ਹੈ, ਮੈਂ ਦਿਖਾ ਨਹੀਂ ਸਕਦਾ। ਕਹਿੰਦੇ ਨਹੀਂ ਨਹੀਂ ਦਿਖਾ ਸਕਦਾ ਤਾਂ ਇਸਲਾਮ ਧਾਰਨ ਕਰ। ਕਹਿੰਦੇ ਉਹ ਮੈਂ ਇਸਲਾਮ ਕਿਉਂ ਧਾਰਨ ਕਰਾਂ? ਇਸਲਾਮ ਦੇ ਵਿੱਚ ਕਿਹੜਾ ਮਰਨਾ ਨਹੀਂ ਹੈ? ਮਰਨਾ ਤਾਂ ਇਸਲਾਮ ਦੇ ਵਿੱਚ ਵੀ ਜਾ ਕੇ, ਕਿਉਂ ਆਪਣਾ ਧਰਮ ਛੱਡਾਂ? ਸੋ ਸਾਧ ਸੰਗਤ ਆਪਾਂ ਸਾਰਿਆਂ ਨੂੰ ਪਤਾ ਹੈ ਇਹ ਸਾਰਾ ਕੁਛ ਵਾਪਰਿਆ ਸ਼ਹੀਦੀਆਂ ਸਿੰਘਾਂ ਦੀਆਂ ਹੋਈਆਂ, ਪਰ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕੋਈ ਵੀ ਡਰਾ ਨਾ ਸਕਿਆ। ਅਤੇ ਇਹ ਸਾਰੀਆਂ ਘਟਨਾਵਾਂ ਸਨ, ਉੱਥੇ ਦਾ ਦਰੋਗਾ ਸੀ ਜਿਹੜਾ ਉਹ ਸੁਣਦਾ ਸੀ। ਦਰੋਗਾ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨ ਕੀਤੇ ਅਤੇ ਜਦੋਂ ਮਹਾਰਾਜ ਦੀ ਸ਼ਹੀਦੀ ਹੋਈ ਹੈ, ਸ਼ਹੀਦੀ ਤੋਂ ਬਾਅਦ ਦਰੋਗਾ ਆਪਣੇ ਸਾਥੀਆਂ ਨੂੰ ਕਹਿਣ ਲੱਗਿਆ, ਦਰੋਗਾ ਸੀ ਜਿਹੜਾ ਉਹਦੇ ਸਾਥੀ ਸਿੱਧੂ ਅਤੇ ਮੈਮੂ ਖਾਂ ਇਹ ਦੋ ਸਨ, ਹੋਰ ਵੀ ਸਨ ਜਿਹੜੇ, ਸਾਰਿਆਂ ਨੂੰ ਕਹਿਣ ਲੱਗਾ ਵੀ ਮੈਂ ਹੁਣ ਨੌਕਰੀ ਔਰੰਗਜ਼ੇਬ ਦੀ ਕਰਨੀ। ਸ਼ਹੀਦੀ ਹੋ ਗਈ, ਸ਼ਹੀਦੀ ਤੋਂ ਉਪਰੰਤ ਇਹ ਦਰੋਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ 'ਚ ਪਹੁੰਚਿਆ ਅਤੇ ਇਹਦੇ ਜਿਹੜੇ ਕਰਮਚਾਰੀ ਸਨ ਇਹਦੇ ਹੇਠਾਂ ਕੰਮ ਕਰਨ ਵਾਲੇ ਸਿੱਧੂ ਅਤੇ ਮੈਮੂ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਉਹ ਵੀ ਪਹੁੰਚੇ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਫੌਜਾਂ ਦੇ ਵਿੱਚ ਮੁਗਲਾਂ ਦੇ ਖਿਲਾਫ ਲੜਦੇ ਰਹੇ ਅਤੇ ਇਹ ਹਕੀਮੀ ਦਾ ਕੰਮ ਕਰਦਾ ਰਿਹਾ, ਹਕੀਮ ਬਣ ਕੇ ਸਤਿਗੁਰੂ ਦੇ ਸਿੱਖਾਂ ਦੀ ਇਹ ਸੇਵਾ ਕਰਦਾ ਰਿਹਾ ਅਤੇ ਉਦੋਂ ਬਾਅਦ ਇਹਦੀ ਇਲਾਜ ਹੈ ਜਿਹੜੀ ਸਿੱਖਾਂ ਦੇ ਵਿੱਚ ਮਿਸਲਾਂ ਵੇਲੇ ਵੀ ਕੰਮ ਕਰਦੀ। ਦਰੋਗੇ ਅਤੇ ਮੁਸਲਮਾਨ ਦਰੋਗੇ ਦੇ ਉੱਤੇ ਇਹ ਅਸਰ ਹੋਇਆ, ਜਿਹਨਾਂ ਜਿਹਨਾਂ ਨੇ ਦਰਸ਼ਨ ਕੀਤੇ ਉਹਨਾਂ ਦੇ ਉੱਤੇ ਇਹ ਅਸਰ ਹੋਇਆ। ਅਤੇ ਅਖੀਰ ਦੇ ਵਿੱਚ ਮੈਂ ਕਹਾਂ ਤੁਸੀਂ ਸੰਕੇਤਕ ਮਾਤਰ ਦੇਵਾ ਰਾਮ ਧੋਬੀ ਸੀ ਜਿਹੜਾ ਇਹ ਬਾਦਸ਼ਾਹ ਨੇ ਧੋਬੀ ਸੀ ਇਹਦੀ ਕਹਾਣੀ ਸੁਣੀ ਹੈ, ਸੋ ਇਹਨੂੰ ਮੈਂ ਪੂਰੀ ਕਰ ਦੇਵਾਂ। ਗੁਰੂ ਤੇਗ ਬਹਾਦਰ ਮਹਾਰਾਜ ਅਨੰਦਪੁਰ ਸਾਹਿਬ ਦੇ ਵਿੱਚ ਬਿਰਾਜਮਾਨ ਸਨ ਅਤੇ ਇਹਨੇ ਖੜ੍ਹੇ ਹੋ ਕੇ ਇੱਕ ਵਾਰ ਬੇਨਤੀ ਕਰਨੀ ਸ਼ੁਰੂ ਕੀਤੀ ਜਦੋਂ ਸਿੱਖ ਘਰ ਦੇ ਸਨ ਵੀ ਮਹਾਰਾਜ ਸਾਡੇ ਘਰ ਦੇ ਵਿੱਚ ਚਰਨ ਪਾਇਓ ਲੰਗਰ ਛਕਿਓ। ਜਦੋਂ ਇਹ ਖੜ੍ਹਾ ਹੋਇਆ ਇਹਦੇ ਮਨ ਦੇ ਵਿੱਚ ਖਿਆਲ ਪੈਦਾ ਹੋ ਗਿਆ ਵੀ ਤੂੰ ਗਰੀਬ ਆਦਮੀ ਇੱਥੇ ਏਡੇ ਏਡੇ ਸਿੱਖ ਬੈਠੇ ਨੇ, ਤੂੰ ਰੋਟੀ ਕਿਵੇਂ ਖੜ੍ਹਾਏਗਾ, ਤੈਨੂੰ ਤਾਂ ਆਪ ਮਸਾਂ ਮਿਲਦੀ ਹੈ। ਇਹ ਫਿਰ ਰਹਿ ਗਿਆ, ਦੁਬਾਰਾ ਫਿਰ ਉੱਠ ਖੜ੍ਹਿਆ ਵੀ ਮੇਰੇ ਵਰਗੇ ਸਿੱਖ ਨੇ, ਦੁਬਾਰਾ ਫਿਰ ਉਹੀ ਹੀਣ ਭਾਵਨਾ ਆ ਗਈ ਵੀ ਤੈਨੂੰ ਤੂੰ ਏਡਾ ਯੋਗ ਨਹੀਂ ਹੈ, ਗੁਰੂ ਤੇਗ ਬਹਾਦਰ ਤੇਰੇ ਘਰ ਆ ਗਿਆ। ਫਿਰ ਰਹਿ ਗਿਆ, ਤੀਜੀ ਵਾਰ ਫਿਰ ਖੜ੍ਹਾ ਹੋ ਗਿਆ। ਜਦੋਂ ਤੀਜੀ ਵਾਰ ਖੜ੍ਹਾ ਹੋਇਆ ਤਾਂ ਕਹਿੰਦੇ ਇਹ ਉੱਠ ਕੇ ਬੈਠਣ ਲੱਗਿਆ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਪੁੱਛਿਆ ਵੀ ਤੂੰ ਦੋ ਵਾਰ ਖੜ੍ਹਾਉਣਾ, ਤੀਜੀ ਵਾਰ ਫਿਰ ਬੈਠਣ ਲੱਗਿਆ, ਕੀ ਕਾਰਨ ਹੈ? ਕਹਿੰਦਾ ਸਤਿਗੁਰੂ ਜੀ ਮੇਰਾ ਜੀ ਕਰਦਾ ਤੁਸੀਂ ਮੇਰੇ ਘਰ ਦੇ ਵਿੱਚ ਚਰਨ ਪਾ ਲਓ ਅਤੇ ਮੈਨੂੰ ਵੀ ਲੰਗਰ ਪ੍ਰਸ਼ਾਦ ਦੀ ਸੇਵਾ ਮਿਲੇ, ਪਰ ਮੇਰੀ ਗਰੀਬੀ ਹੈ ਜਿਹੜੀ ਉਹ ਮੈਨੂੰ ਰੋਕਦੀ ਹੈ, ਸੋ ਮੈਂ ਤਾਂ ਰਹਿੰਦਾ ਨਹੀਂ। ਗੁਰੂ ਤੇਗ ਬਹਾਦਰ ਕਹਿਣ ਲੱਗਿਆ ਜੀ ਸਾਡੀਆਂ ਜ਼ਿੰਮੇਵਾਰੀਆਂ ਬਹੁਤ ਨੇ, ਪਰ ਤੇਰੇ ਨਾਲ ਵਾਅਦਾ ਕਰਦੇ ਹਾਂ ਵੀ ਤੈਨੂੰ ਸਾਰੇ ਕੰਮ ਦੇ ਵੇਟ ਕੇ ਮਿਲਾਂਗੇ ਜ਼ਰੂਰ। ਸੋ ਭਾਈ ਜੈਤਾ ਜੀ ਨੇ ਜਦੋਂ ਸ਼ਹੀਦੀ ਸੀਸ ਚੱਕਿਆ ਹੈ ਤਾਂ ਇਹ ਸੀਸ ਨੂੰ ਚੱਕ ਕੇ ਜਿਹੜਾ ਛਾਵੜਾ ਦਾ ਜਿਹੜੀ ਛਾਪੜੀ ਹੁੰਦੀ ਹੈ ਨਾ, ਦੋ ਪਾਸੇ ਬਹਿੰਗੀ ਹੁੰਦੀ ਹੈ, ਇਹ ਉਸ ਬਹਿੰਗੀ ਦੇ ਵਿੱਚ ਪਾਇਆ। ਵੱਖਰੇ ਵੱਖਰੇ ਵਿਚਾਰ ਨੇ ਵਿਦਵਾਨਾਂ ਦੇ, ਸੋ ਉਸ ਬਹਿੰਗੀ ਦੇ ਵਿੱਚ ਪਾ ਕੇ ਇਹ ਲੈ ਕੇ ਚੱਲਿਆ। ਜਦੋਂ ਇਸ ਦੇ ਰਸਤੇ ਦੇ ਅੱਗੇ ਆਇਆ ਤਾਂ ਇਹਨੇ ਕਿਹਾ, ਇਹ ਮਨ ਦੇ ਵਿੱਚ ਸੋਚਦਾ ਸੀ ਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਵਾਅਦਾ ਕਰ ਲਿਆ ਪਰ ਆਏ ਨਹੀਂ, ਸਿੱਖਾਂ ਤੋਂ ਪਤਾ ਲੱਗ ਗਿਆ ਵੀ ਸ਼ਹੀਦੀ ਹੋ ਗਈ ਹੈ, ਫਿਰ ਰੋਂਦਾ ਪੁੱਛਿਆ ਕਿਉਂ, ਕਿਹਾ ਕਿਉਂ?
गुरु ने वादा किया सिखा पुछता तो गुरु वादा करके पूरा करता भी है कि पूछा करना हरेक ने कहना गुरु गाद वादे तो कदम मुकलता नहीं कहते मेरा वादा क्यों नहीं पूरा हो जो भाई जैटा जी उत्थे गए थे तो इन्हें महंगी देखा उन्हें महंगी लैके अंदर गए कहना तू सिखा कहना हाँ मैं सिख कहना अंदर मैं थकिया पहले मैं अंदर लैके गया अंदर लैके गया यदा चौंतरा बनाया हुआ सी चौंतरे के उत्ते इन्हें सतगुरु के बैठने थान बनाया हुआ सी उत्ते जाके बेगी उन्हें वो रख दी भाई जे एक कुड़ा उठा कहना भी ये कम क्यों किया कहना ये नहीं रखनी सी उत्ते कहना क्यों रोना क्यों कहना ये काले खातर थान सी कहना ये थान गुरु तेग बहादुर महाराज के बैठने खातर बनाई कहना मुँह कर ला बंद रौला ना पाई मैं ऐसी मुसीबत दे थकिया टुटिया पिया कहना ये तेन हमने चीज दिखा देना की है जो खोलिया पंच परतों के गुरु तेग बहादुर महाराज का जो शीस देखा ना धोबी दियाँ धाहा निकल गई कहना सच्चे पातशाह तू वादे का पूरा कहना मैनू इन्ना पता सी कि तू वादा जरूर पूरा करेगा पर कहना मैं सद्या सी आप जी इस करके नहीं इस अवस्था के नहीं सद्या मैं सद्या जी मैं थोड़े नाल गल करा पर तू सतगुरु वादे का पूर्ण रहा तेन लख लख बार नमस्कार है ये इन्हों की घटना है शरीर तो बाद पूरी की शहीदी तो बाद एक घटना कह के मैं स्वाम समाप्ति करा गुरु हरगोबिंद बाहर महाराज वेले एक महाराज का जन्म हो भाई मुगलू जदों सारिया जंगा समाप्त हो गई उस जंग वेले जंग तो समाप्ति के बाद महाराज जान देंगे सन जिन्हें शहीद होंगे सन सारे ना लैके महाराज कहते साढ़े ना लो ना लैके जो संस्कार होंगे संस्कार तो बाद ना लैके सारे महाराज मुक्ति का दान बख्शते सो भाई मुगलू से जोड़ा ये महाराज के अगे अपने ने पले दोए कनिया फड़िया तो कनिया फड़ के महाराज के चरणों में जुड़ गया भी सतगुरु मैं एक अरदास करनी है कहते भाई गुरु कर तू सा जरनैल सारिया जिन्ना लड़िया कर सकते कहना महाराज मेरी एक इच्छा सतगुरु कहते कि कहना मैं जो शरीर छड़ा ना मैनू आप जी के दर्शन हो देखो सिख ने की मंग मंगी धन दौलत नहीं मंगी राज नहीं मंगया सारा कुछ समर्थ गुरु देने वाला है तो महाराज खामोश हो गए चुप कर गए तो जो ना बोले ना थोड़ा जहा चिर तो भाई मुगलू ने फिर हाथ जोड़े महाराज मैं कोई गुस्ताखी कर ली गलत मंग ली तो गुरु हरगोबिंद महाराज कह के भाई मुगलू तैं गुस्ताखी नहीं की यात्रा लंबी है तेरी मंग एडी है भाई साडा शरीर असं पहला छड़ जाना तेरी उम्र हजे लंबी है तैं संसार की होर यात्रा करनी है मैं ये सोचता सी भी तेनू किवें मिलांगे उम्र मैं अपनी बधा नहीं सकता क्योंकि जिन्हें हुक्म चाहिए हुक्म के विच विचर रहे हैं हुक्म अनुसार असं शरीर छड़ लेना पर हाँ तेरे नाल वादा रहा भाई तेनों असी नौवें जामे से जरूर तेन मिला सो जो नवा शरीर धारण कर लिया तो भाई मुगलू के सेखा पिंड बरनाले वाले पासे है उस पिंड मंजे के उत्ते पिया उड़ीक रहा है तो मंजे के अखीरली उम्र है उस वेले रोंदा मेरा गुरु कदे झूठ नहीं बोलता मेरा गुरु वादे का पक्का है कदे कदे वादे तो फिरया नहीं है पर आया नहीं है मेरे श्वास श्वास उसके अटके हुए सन दर्शन खाते तो सतगुरु सेखे पिंड तो पहले पिंड के आए हुए सन उतों घोड़ा रखाया सतगुरु कह लगे भी तुम इतने हौली हौली आए हो मेरे जरूरी काम है घोड़ा छेड़िया महाराज ने घर के बीच ही पिंड के बीच ही गलिया के बीच ही लंघ के जाके दरवाजे का कुंडा खड़का जब कुंडा खड़काया तो आवाज मारी भाई मुगलू मैं आ गया उठा शरीर तो उठ नहीं सी उठा तो उठ के चरणों के उत्ते नमस्कार की महाराज के चरणों के नमस्कार करके जो दर्शन किए कहते मुगलू मैं आ गया कहते महाराज मैं उस जमे दर्शन दे दो जदों अखा नीचियां तो गुरु हरगोबिंद महाराज के रूप में गुरु तेग बहादुर साहब सच्चे पातशाह ने दर्शन दे के निहाल किया उत्थे ही भाई गुरु श्री छक यह जे बाद साढ़े सतगुरु जी ने जदों माता नानकी जी वैराग दे विच आए तो उतों जेल दे विचों जिहड़े श्लोक पढ़े सन उह श्लोक माता नानकी जी ने इको श्लोक लिखिया कि राम गयो रावण गयो जाको बहु परपार कौ नानक फिर कछ नहीं सुखने जो संसार इको श्लोक पढ़ के माता नानकी जी ब्रह्म ज्ञान का दान कर ते एवे माता गुजरी जी इको श्लोक का दान दे दिता वैराग मन दे विचों दूर कर दिता ऐसी बाणी है गुरु तेग बहादुर महाराज की जिहड़ा सुनदा इसे करके अखीर दे विच इह बाणी रखी हुई है
ਜਿਹੜੇ ਵੱਡੇ ਭਾਗਾਂ ਵਾਲੇ ਆ ਕੇ ਸੁਣਦੇ ਹਨ ਨੌਵੇਂ ਮਹੱਲੇ ਦੇ ਸਲੋਕ, ਉਹਨਾਂ ਦੇ ਅੰਦਰ ਸਿਮਰਨ ਪੈਦਾ ਹੁੰਦਾ, ਰਾਮ ਸਿਮਰ ਕਿਹਾ ਤੇਰਾ ਕਾਜ ਹੈ, ਮਾਇਆ ਤੋਂ ਸੰਗ ਤਿਆਗ ਪ੍ਰਭ ਜੀ ਕੀ ਸ਼ਰਨ ਲਾ। ਸੋ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਜਾਂਦਾ ਜਿਹੜਾ ਪ੍ਰਾਣੀ, ਵੈਰਾਗ ਦੁਨੀਆਂ ਦੇ ਵਿੱਚ ਉਹਦੇ ਮਨ ਦੇ ਵਿੱਚ ਪੈਦਾ ਹੋਵੇਗਾ, ਤਿਆਗੀ ਹੋਵੇਗਾ ਉਹ, ਤੇ ਵਾਹਿਗੁਰੂ ਦਾ ਸਿਮਰਨ ਉਹਦੇ ਮਨ ਦੇ ਵਿੱਚ ਚੱਲ ਪਵੇਗਾ, ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਸਰਵਣ ਕਰਦਾ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਭਗਵਤੀ ਕੀ ਵਾਰ ਰਚੀ ਹੈ, ਰਾਤ ਦੇ ਵਿੱਚ ਮਹਾਰਾਜ ਨੇ ਆਪਾਂ ਅਰਦਾਸ ਕਰਦੇ ਹਾਂ, ਉਹਦੇ ਵਿੱਚ ਵਚਨ ਆਏ ਹਨ, ਤੇਗ ਬਹਾਦਰ ਸਿਮਰਿਆ ਕਰਨਾ ਨਿਧਾਰ ਬੈਠਾ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਿਮਰਨ, ਜਿਹੜਾ ਯਾਦ ਰੱਖਦਾ ਉਹਨਾਂ ਦੀ ਕੁਰਬਾਨੀ ਨੂੰ ਨਾ, ਗੁਰੂ ਤੇਗ ਬਹਾਦਰ ਮਹਾਰਾਜ ਦੀ ਕੁਰਬਾਨੀ ਨੂੰ ਯਾਦ ਰੱਖਦਾ, ਬਾਣੀ ਨੂੰ ਯਾਦ ਰੱਖਦਾ। ਨੌ ਨਿਧਾ ਹਨ, ਜਿਹੜੀਆਂ ਨੌ ਖਜ਼ਾਨੇ ਹਨ ਨੱਠ ਕੇ ਉਹਦੀ ਝੋਲੀ ਦੇ ਵਿੱਚ ਆਉਂਦੇ। ਸੋ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਮੀਰਾ ਕਰਨ, ਆਪਾਂ ਉਹਨਾਂ ਦੀ ਕੁਰਬਾਨੀ ਲੰਮੇ ਸਮੇਂ ਤੋਂ ਤੁਸੀਂ ਸਜੇ ਬੈਠੇ ਹੋ, ਫਿਰ ਵੀ ਸਮਾਂ ਕੱਢ ਕੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਇਤਿਹਾਸ ਸਰਵਣ ਕੀਤਾ ਹੈ। ਸੋ ਗੁਰੂ ਜੀ ਮੀਰਾ ਕਰਨ, ਉਹਨਾਂ ਦੀ ਪਾਵਨ ਪਵਿੱਤਰ ਬਾਣੀ, ਉਹਨਾਂ ਦੀ ਸ਼ਹੀਦੀ ਦੀ ਯਾਦ ਸਾਡੇ ਸਦਾ ਕਰਦੇ ਅੰਦਰ ਵਸੀ ਰਹੇ, ਅਤੇ ਸਤਿਗੁਰੂ ਸਵਾਹ ਸਵਾਹ ਸਾਨੂੰ ਸਿਮਰਨ ਦਾ ਦਾਨ ਬਖਸ਼ਣ। ਫੁੱਲਾਂ ਗਲਤੀਆਂ ਦੀ ਖਿਮਾ ਕਰਨੀ ਜੀ, ਆਓ ਪਤੇ ਬੁਲਾ ਕੇ ਆਸਰਾ ਮੰਗੀਏ ਗੁਰੂ ਚਰਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।